मुनमान कृपाल गुणगण दयाल मुन मन कृपाल जेड़ा मन है मुन्या है जेड़ा मन है ना मन मुंडिया नहीं जेड़े मन चो इच्छा नहीं ना निकलती बाहर प्राप्ति दी कुछ ओही मन कृपाल होंदा देन दी इच्छा उस मन च है जिहदे विच लैण दी इच्छा ना होवे जदों सरिंज सूई असी टीका लाने ना उदों भरिया नहीं जा सकता जे मन विच लैण दी इच्छा तां उस वेले देन दी इच्छा नहीं होंदी जिहड़े लोग समाधि ला के रिद्ध सिद्ध दी इच्छा रखदे ने उह दयाल नहीं हो सकदे दे नहीं सकदे किसे नूं कुछ गल इह कही होई है उन्हां च उह कृपाल हुंदे ही नहीं परमेश्वर सारिआं नूं देखदा है सानू ताड़ी ला के देखदा जागदा रहिंदा है कदे सुनदा नहीं ध्यान साडे च हर वक्त उहदा इस करके उह दयाल है देण दी इच्छा उहदे लैण दी इच्छा है ही नहीं जिथे लैण दी इच्छा उत्थे देण दी इच्छा नहीं हो सकदी जे देण दी इच्छा तां लैण दी नहीं हो सकदी इक्को इच्छा रहो इक टाइम जो लेवै सो देवै नहीं जो ऐं हथ करन लग गया वह ऐं नहीं कर सकता जो मंगता हो गया मंगता ही रहूगा दाता नहीं हो सकता वो कहने मंगता होना दा चंगा पर नाम दा मंगता होना चंगा नाम दा दाता होना नहीं चंगा नाम दा दाता होना नाम दा दाता तो कोई है दाता तो वैसे सारिया चीजां दा कोई है जे नाम दा दाता बन गया तो भुल जाता है लैना छड़ दिंदा लैना छा हर विसर जाता खुआरी शुरू हो जाती नाम की भुख कदे खत्म नहीं होनी चाहिए खत्म हो ही खतरनाक है माया की भुख जागनी नहीं चाहिए जब माया की भुख जागी वह खत्म हो जानी है जिदन माया की भुख खत्म होगी नाम की भुख पैदा होगी उसके बाद नाम की भुख लगातार लगी हुई रहनी चाहिए है जब बच्चा सौ जाता है दुध चाहे वह मूँह के बच्चे हो फिर पी नहीं रहा हों पींदा जागदा ही है चुंगनी मूँह जे हुंदी है दुध नहीं पी रहा बस एवें ये करता है वह भुल जाता है सौ जाता है सुपना शुरू हो जाता है सुपना शुरू हो गया जन्म हो जाता है सुपना शुरू होना ही जन्म है जे सौ जूगा सुते पहनू सुपना आऊना पहला सौगा सुपना फिर आऊगा गुणगण दयाल मुन मन कृपाल गुणगण दयाल गुणगण बहुत सारे गुण ने और देने की इच्छा इन्ने गुण ने और जिन्ने गुण दिंदा उन्ने ही वधदे ने कोई गुण है जिन्ना वो पढ़ाऊगा उन्ना वो सगों उहदे च गुण उन्ना ज्यादा वधूगा ये प्रैक्टिकल दे विच भी जिहड़े लोग करदे ने प्रैक्टिस डॉक्टर ने ज्यों ज्यों वह प्रैक्टिस करदे ने पढ़ाउंदे ने उहदे च वह जिहड़ी काबलीयत उहदी वधदी है ज्ञान दे विशे च इही गल है जिन्ना कोई वंडूगा ज्ञान उन्ना वधदा ही है हाँ जी सब मत सुट हाल शुभ मत सुट हाल जिहड़ी मत सी शुभ बना ली ढाल शुभ मत की है देण दी इच्छा ही रखनी हर वक्त इस नहीं की कर दें संत बोले तेनू हूं ही दस दी है कुछ कल है जो तू आए कुछ है नहीं कोल दयाल नहीं है भी नहीं कोल कुछ देण जिहदे कोल समुंदर समुंदर ने कदे कहा दरिया ने कदे कहा भी थोड़ा पानी पी मेरा ये आज ठहर जा ना पानी पी दरिया बगदा है वो तो पानी गांह लंघ जाना है दरिया के कड़ा कोल खड़ा रहना
ਰਿਆ ਦੇ ਕਿਸ ਕੰਮ, ਜੇ ਪੀ ਲੂਗਾ ਕਿਸ ਕੰਮ ਆਜੂਗਾ, ਜੇ ਗਹਾਣਾਂਗੇ ਉਹਦੇ ਕੰਮ ਨਹੀਂ ਹੋਣਾ। ਕਿਨਾਰੇ ਦੇ ਕਿਸ ਕੰਮ, ਉਸ ਕਿਨਾਰੇ ਦੇ ਕਿਸ ਕੰਮ ਜਿੱਥੋਂ ਪਾਣੀ ਪੀਤਾ ਹੀ ਨਹੀਂ ਗਿਆ, ਐਵੇਂ ਲੰਘ ਗਿਆ। ਕਿਨਾਰੇ ਨੂੰ ਫਿਕਰ ਹੈ ਜਿੱਥੋਂ ਪਾਣੀ ਲੰਘਦਾ ਹੈ, ਜਿੰਨੇ ਲੋਕ ਪੀ ਲੈਣ ਉਨਾ ਹੀ ਚੰਗਾ ਹੈ, ਉਨੀ ਉੱਥੇ ਰੌਣਕ ਲੱਗੀ ਰਹੂਗੀ। ਨਹੀਂ ਤਾਂ ਕਿਨਾਰਾ ਤਾਂ ਆਦਮੀ ਨੂੰ ਉਡੀਕਦਾ ਰਹੂਗਾ, ਕਿਸੇ ਇਕੱਲਾ ਰਹਿ ਜੂਗਾ। ਤਾਂ ਚਾਹੇ ਜਾਨਵਰੇ ਪੀਣ ਆ ਕੇ ਪਾਣੀ, ਕੋਈ ਵੀ ਪੀਵੇ ਪੀਣ ਵਾਸਤੇ ਨਾ। ਘਾਟ ਮਸ਼ਹੂਰ ਹੁੰਦੇ ਨੇ ਦਰਿਆ ਦੇ, ਦਰਿਆ ਮਸ਼ਹੂਰ ਨਹੀਂ ਹੁੰਦਾ। ਘਾਟ ਵਾਲੀ ਜਗ੍ਹਾ ਮੇਲਾ ਲੱਗਦਾ, ਘਾਟ ਵਾਲੀ ਜਗ੍ਹਾ ਹੀ ਲੋਕ ਲੰਘਦੇ ਨੇ। ਘਾਟ ਵਾਲੀ ਜਗ੍ਹਾ ਕੋਈ ਬੈਠਦਾ, ਘਾਟ ਵਾਲੀ ਜਗ੍ਹਾ ਕੋਈ ਪਾਣੀ ਪੀਂਦਾ। ਜਿੱਥੇ ਘਾਟ ਨਹੀਂ ਦਰਿਆ 'ਚ ਕੋਈ ਵੜੇ ਨਹੀਂ ਸਕਦਾ, ਉੱਥੋਂ ਦਰਿਆ ਦੀ ਕੋਈ ਕੀਮਤ ਨਹੀਂ ਹੁੰਦੀ, ਉੱਥੇ ਦੀ ਦਰਿਆ ਦੀ ਕੋਈ ਗੱਲ ਵੀ ਨਹੀਂ ਕਰਦਾ, ਗੱਲ ਵੀ ਘਾਟ ਦੀ ਉਹ ਕਰਦਾ। ਮੈਨੂੰ ਘਾਟ 'ਤੇ ਮਿਲਿਆ ਸੀ, ਕੋਈ ਕੋਈ ਮਿਲੂ ਘਾਟ 'ਤੇ ਮਿਲੂਗਾ, ਸੰਗਤ ਦੇ ਵਿੱਚ ਆ ਕੇ ਮਿਲੂਗਾ। ਸੰਗਤ ਘਾਟ 'ਤੇ ਹੀ ਹੋਊਗੀ, ਹੋਰ ਕਿੱਥੇ ਹੋਊਗੀ? ਉੱਥੇ ਹੀ ਹੋਊਗੀ ਸੰਗਤ, ਉਹ ਸੰਗਤ ਦੀ ਉਹ ਗੱਲ ਚੱਲੂਗੀ। ਸ਼ਿਵਜੀ ਇਕੱਲਾ ਹੀ ਦੇਖਿਆ ਜਾਊਗਾ, ਕਦੇ ਸ਼ਿਵਜੀ ਕੋਲ ਸੰਗਤ ਬੈਠੀ ਨਹੀਂ ਦੇਖੀ ਜਾਂਦੀ। ਜਿਹੜਾ ਇਹਨਾਂ ਦਾ ਸ਼ਿਵਜੀ ਹੈ ਨਾ, ਇਕੱਲਾ ਦੇਖਿਆ ਜਾਂਦਾ ਮਹਾਂਦੇਵ, ਜਾਂ ਤਾਂ ਜਦ ਉਹਦੇ ਘਰ ਵਾਲੀ ਦਾ ਨਿਆਣਾ ਹੁੰਦਾ ਇੱਕ, ਕਦੇ ਸੰਗਤ ਨਹੀਂ ਉਹਦੇ ਕੋਲ ਹੁੰਦੀ। ਸੰਗਤ ਨੂੰ ਦੇਣ ਨੂੰ ਕੁਛ ਨਹੀਂ, ਸੰਗਤ ਉੱਥੇ ਹੀ ਜੁੜਦੀ ਹੈ ਜਿੱਥੇ ਗੁਣ ਗਣ ਉਦਾਰ ਕਿਰਪਾਲ ਦਿਆਲ ਹੋਵੇ, ਉਮੁੱਲ ਗੁਣ ਉਮੁੱਲ ਵਪਾਰ ਹੋਵੇ, ਅਥਾਹ ਗੁਣ ਹੋਣ ਮੁੱਕਣੇ ਨਾ, ਉੱਥੇ ਸੰਗਤ ਜਾਂਦੀ। ਦ੍ਰਿੜ ਬ੍ਰਿਤ ਕਰਾਲ, ਦ੍ਰਿੜ ਬ੍ਰਿਤੀ, ਹੁਣ ਕਰਾਲ ਬ੍ਰਿਤੀ ਦ੍ਰਿੜ ਕਰਦਾ ਹੈ, ਭਿਆਨਕ ਭਿਆਨਕ ਬ੍ਰਿਤੀ, ਭਿਆਨਕ ਆ ਤੇ ਮੁਰਦਾ ਭਗਤ ਨਹੀਂ ਹੈ ਹੁਣ, ਹੁਣ ਜਿੰਦਾ ਜਾਲਮ। ਕਰਾਲ ਕੀਤੇ ਹੈ, ਗੁੱਸਾ ਕਿਤੇ ਕਰਦਾ ਹੈ, ਪਾਪ ਤਨ ਪੀਤਰ ਕੰਪਾ, ਪਾਪ ਹੱਥ ਬੰਨ ਕੇ ਨਹੀਂ ਮੰਨਦੇ, ਜੇ ਪਾਪਾਂ ਨੂੰ ਹੱਥ ਬੰਨੇ ਨਾ ਵੀ ਤੁਸੀਂ ਮਾਰੇ ਚਲੇ ਜਾਓ, ਛੱਡ ਕੇ ਨਹੀਂ ਮੰਨਦੇ। ਇਹ ਲਾਤੋਂ ਗਏ ਭੂਤ ਨੇ ਬਾਤੋਂ ਸੇ ਨਹੀਂ ਮੰਨਤੇ, ਬਾਤੋਂ ਗਏ ਨੂੰ ਬਾਤੋਂ ਸੇ ਮਨਾਉਣਾ, ਲਾਤੋਂ ਗਏ ਨੂੰ ਲਾਤੋਂ ਸੇ ਮਨਾਉਣਾ। ਤਲਵਾਰਾਂ ਦੋਵੇਂ ਰੱਖਣੀਆਂ ਨੇ, ਗਿਆਨ ਖੜ ਵੀ ਦੀ ਵੀ ਲੋੜ ਹੈ, ਕਲਕਾਤੀ ਦੀ ਵੀ ਲੋੜ ਹੈ, ਲੋਹੇ ਵਾਲੀ ਦੀ ਵੀ ਲੋੜ ਹੈ, ਦੂਈ ਦੀ ਵੀ ਲੋੜ ਹੈ, ਵਿਚਾਰ ਧਾਰਕ ਦੀ ਵੀ ਲੋੜ ਹੈ। ਲੋਹੇ ਵਾਲੀ ਤਾਂ ਉੱਥੇ ਲੋੜ ਹੈ ਨਾ ਜਿੱਥੇ ਕੋਈ ਸਰੇ ਹੀ ਨਾ ਗਲ ਪਵੇ, ਕੋਈ ਮੂਰਖ ਜ਼ਿਆਦਾ ਹੀ ਹੋਵੇ, ਡਰਾਉਣਾ ਹੀ ਚਾਹੁੰਦਾ ਹੋਵੇ, ਜਾਂ ਉਹਨੂੰ ਭੁਲੇਖਾ ਹੀ ਹੋਵੇ ਵੀ ਮੇਰੇ 'ਤੇ ਦੁਨੀਆ ਡਰਦੀ ਹੈ, ਉਹ ਤਾਂ ਉੱਥੇ ਲੋੜ ਹੈ। ਵੈਸੇ ਭੈ ਕਾਹੂ ਕੋ ਦੇਤਨਾ ਨਹੀਂ, ਭੈ ਅਸੀਂ ਨਿਰਭੈ ਕਰਦੇ ਹਾਂ, ਜਿਹੜੇ ਭੈ 'ਚ ਰੱਖਣ ਵਾਲੇ ਲੋਕ ਨੇ ਉਹ ਵਿਰੋਧੀ ਹੋ ਜਾਂਦੇ ਨੇ। ਜਿਹੜੇ ਚਾਹੁੰਦੇ ਨੇ ਦੁਨੀਆ ਮੇਰੀ ਭੈ 'ਚ ਰਹੇ, ਨਿਰਭੈ ਕਰਨ ਵਾਲਿਆਂ ਦੇ ਵਿਰੋਧੀ ਹੋ ਜਾਂਦੇ ਨੇ, ਉਹ ਸਾਡੇ ਤੋਂ ਬਾਗੀ ਕਰਦੇ ਨੇ ਲੋਕਾਂ ਨੂੰ। ਅੱਤਵਾਦੀ ਕਿਉਂ ਵਿਰੋਧੀ ਹੋਣਗੇ ਸਾਡੇ? ਉਹ ਭੈ 'ਚ ਰੱਖਦੇ ਨੇ ਲੋਕਾਂ ਨੂੰ, ਰੱਖਣਾ ਚਾਹੁੰਦੇ ਨੇ, ਅਸੀਂ ਆਜ਼ਾਦ ਕਰਨਾ ਚਾਹੁੰਦੇ ਹਾਂ ਸਾਰਿਆਂ ਨੂੰ, ਵਿਰੋਧ ਤਾਂ ਕਰਨਾ ਹੀ। ਉਹ ਭੈ ਨਾਲ ਗੱਲਬਾਤ ਪਾ ਕੇ ਚੁੱਪ ਕਰਾਉਣਾ ਚਾਹੁੰਦੇ ਨੇ, ਅਸੀਂ ਨਿਰਭੈ ਕਰਕੇ ਕਹਿੰਦੇ ਹਾਂ ਵੀ ਬੋਲੋ, ਨਿਰਭੈ ਹੋ ਕੇ ਬੋਲੋ, ਨਿਰਭੈ ਹੋਏ ਭਜੋ ਭਗਵਾਨ, ਨਿਰਭੈ ਹੋਏ ਬਿਨਾਂ ਤੁਸੀਂ ਆਪਣੇ ਅੰਦਰ ਨਹੀਂ ਜੁੜ ਸਕਦੇ। ਡਰ ਨਾਲ ਕਿੱਥੇ ਅੰਦਰ ਜੁੜੋਗੇ? ਧਿਆਨ ਤਾਂ ਬਾਹਰ ਰਹੂ। ਹਾਂਜੀ, ਤਨ ਸਹਿਤ ਸੀਤ ਨਹੀਂ ਮੁਰਤ ਜੀਤ, ਤਨ ਸਹਿਤ ਸੀਤ, ਕੀ ਸੀਤ ਹੈ, ਕੀ ਠੰਡ ਹੈ, ਕੀ ਘਾਮ ਹੈ, ਕੀ ਸੀਤ ਹੈ, ਤਨ ਦੇ ਉੱਤੇ ਸਹਿੰਦ ਹੈ, ਕੀ ਚਿੰਤਾ ਹੈ, ਚਿੰਤਾ ਸੀਤ ਹੈ, ਚਿੰਤਾ ਸੀਤ ਹੈ, ਕ੍ਰੋਧ ਦੀ ਅਗਨ ਹੈ, ਕਿਤੇ ਗੁੱਸਾ ਆਉਂਦਾ, ਗੁੱਸੇ ਨੂੰ ਵੀ ਪੀ ਜਾਂਦਾ ਅੰਦਰੇ, ਬੁੱਧੀ ਹੈ ਗੁੱਸਾ ਵੀ ਪੀ ਜਾਂਦੀ ਹੈ, ਗਮ ਵੀ ਪੀ ਜਾਂਦੀ ਹੈ, ਗਮ ਸੀਤ ਹੈ, ਗੁੱਸਾ ਗਮ ਦੋਹਾਂ ਨੂੰ ਪੀ ਜਾਂਦਾ, ਦੋਹਾਂ ਨੂੰ ਬਰਦਾਸ਼ਤ ਬਰਾਬਰ ਹੀ ਕਰੀ ਜਾਂਦਾ।
ਵਿਵੇਕ ਬੁੱਧੀ ਹੈ। ਗਮ ਹੈ, ਚਾਰੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਕਿਲ੍ਹਾ ਛੱਡਿਆ ਗਿਆ, ਫੌਜ ਸ਼ਹੀਦ ਹੋ ਗਈ, ਕਾਰੋਬਾਰ ਹੈ ਨਹੀਂ, ਕੋਈ ਪੈਸਾ ਪੱਲੇ ਨਹੀਂ, ਫਿਰ ਵੀ ਪੀ ਗਏ ਸਭ ਕੁਛ, ਉਵੇਂ ਨੇ ਪੀ ਗਏ, ਵਸੁੰਧਰੇ ਪੀ ਗਏ। ਔਰ ਜਦ ਸਭ ਕੁਛ ਸੀ, ਜਦ ਵੀ ਪੀਤਾ ਹੋਇਆ ਤਾਂ ਜਦ ਵੀ ਹੰਕਾਰ ਹੈ ਨਹੀਂ ਸੀ, ਜਦ ਵੀ ਜਿੱਤੀ ਹੈ ਜੰਗ, ਕਹਿੰਦੇ ਪਈ ਜੀਤ ਮੇਰੀ ਕਿਰਪਾ ਕਾਲ ਤੇਰੀ, ਕਹਿਣ ਨੂੰ ਜਿੱਤ ਮੇਰੀ ਹੈ, ਲੋਕ ਕਹਿੰਦੇ ਨੇ ਜੰਗ ਦੇ ਵਿੱਚ, ਪਰ ਨਹੀਂ, ਕਿਰਪਾ ਕਾਲ ਤੇਰੀ, ਇਹ ਤਾਂ ਕਿਰਪਾ ਕਾਲ ਦੀ ਕਿਰਪਾ, ਤੇਰੀ ਕਾਹਦੀ ਜਿੱਤ, ਆਪ ਨਹੀਂ ਮੰਨਦੇ ਅੰਦਰੋਂ ਜਿੱਤ ਮੇਰੀ ਹੈ, ਨਹੀਂ ਜਿੱਤ ਹੋ ਜਾਏ ਜੰਗ ਦੇ ਵਿੱਚ ਚੌੜਾ ਹੋ ਜਾਂਦਾ ਆਦਮੀ। ਉਹ ਪੀ ਗਏ, ਉਹਨੂੰ ਵੀ ਪੀ ਗਏ, ਹੰਕਾਰ ਨੂੰ ਵੀ ਪੀ ਗਏ। ਹਾਂਜੀ, ਮੁੱਖ ਪਛਤ ਪਾਉਣ ਤਜ ਧਾਮ ਗਾਉਣ, ਮੁੱਖ ਪਛਤ ਪਾਉਣ, ਪਾਉਣ ਜਿਹੜਾ ਹੈਗਾ, ਹੁਣ ਕੀ ਹੈ, ਪੱਖਾ ਫੇਰੀ, ਮੁੱਖ ਪਛਤ ਪਾਉਣ, ਪੱਖਾ ਵੀ ਆਪੇ ਫੇਰਨਾ ਪੈਂਦਾ ਹੁਣ, ਸਾਹ ਵੀ ਆਪੇ ਲੈਣਾ ਪੈਂਦਾ, ਹੁਣ ਮਨ ਤਾਂ ਰਿਹਾ ਨਹੀਂ, ਮੁੱਖ ਨਾਲ ਤਾਂ ਸਾਹ ਲੈਂਦਾ, ਪਛਤ ਪਾਉਣ ਇੱਕ ਹੋ ਗਿਆ ਨਾ। ਤਜ ਧਾਮ ਗਾਉਣ, ਦੇਖੋ ਧਾਮ ਹੈ ਨਾਲ ਗਾਉਣ ਲਾਤਾ, ਕੀ ਗੱਲ ਹੋਈ ਪਹਿਲਾਂ, ਆਹ ਧਾਮ ਹੈ, ਇੱਥੇ ਟਿਕਦਾ ਨਹੀਂ ਗਾਉਣ, ਇੱਥੇ ਜਾਂਦਾ, ਇੱਥੋਂ ਭੱਜਦਾ, ਇਹ ਗਾਉਣ ਵਾਲਾ ਧਾਮ ਤਜਤਾ, ਤਜ ਧਾਮ ਗਾਉਣ, ਹਾਂ, ਆਹ ਤਿਰਕਿਡੀ ਚੋਂ ਆ ਗਏ, ਇਹਦਾ ਨਾ ਗਾਉਣ ਧਾਮ ਹੈ, ਨਵਾਂ ਲਫ਼ਜ਼ ਲਿਆਂਦਾ, ਇੱਥੇ ਨਹੀਂ ਟਿਕ ਸਕਦਾ ਮਨ ਕਦੇ ਵੀ, ਇਹ ਹੈ ਸੁਣ ਸਮਾਧ ਜਿਹੜੀ ਹੈ ਉਪਾਦ ਰਹਿਤ ਨਹੀਂ ਹੁੰਦੀ, ਇੱਥੇ ਇੱਥੇ ਗਮਨ ਕਰੂਗਾ ਹੀ ਮਨ, ਕਦੇ ਇਹ ਦੁਆਰੇ ਨੂੰ ਭੱਜੂ, ਕਦੇ ਇਹ ਅੱਖਾਂ 'ਤੇ ਭੱਜੂ, ਕਦੇ ਨੱਕ 'ਤੇ ਹੀ ਭੱਜੂ, ਕਦੇ ਕੰਨਾਂ 'ਤੇ ਹੀ ਭੱਜੂ, ਕਦੇ ਕਮਲੀ ਚਮੜੀ, ਪੰਜ ਦੁਆਰੇ ਨੇ ਨਾ ਇੱਥੇ, ਉਹ ਤਾਂ ਸੱਤ ਦੁਆਰੇ ਨੇ ਇੱਥੇ, ਕਿਹੜੇ ਕਿਹੜੇ ਦੁਆਰੇ 'ਤੇ ਰੋਕ ਕੇ ਰੱਖੂ, ਚੂਹਾ ਬੈਠਾ ਹੈ, ਖੱਡਾਂ ਸੱਤ ਪਾਸੇ ਨੂੰ ਨਿਕਲਦੀਆਂ ਨੇ, ਉਹ ਤਾਂ ਚਾਹੁੰਦਾ ਵੀ ਮੈਂ ਕਿਸੇ ਪਾਸੇ ਭੱਜਾਂ, ਹੱਥ ਇੱਕ ਆ, ਮੋਰੀਆਂ ਸੱਤ ਨੇ, ਇੱਕ ਇਹ ਮੋਰੀ ਦਾ ਤਾਂ ਉਸ ਪਾਲੀ ਤਾਂ ਭੱਜ ਜਾਂਦਾ, ਤੂੰ ਚੱਕ ਕੇ ਦੂਏ ਪਾਸੇ ਦਏਗਾ ਨਾ ਹੱਥ, ਉਹੀ ਨਹੀਂ ਰੁਕ ਸਕਦਾ ਜਿੰਨਾ ਚਿਰ ਮਨ ਤੇ ਤਨ ਤੇ ਜੇ ਚੱਲਿਓ ਜੱਗ ਮਾਤ ਕੋ, ਜਿੰਨਾ ਚਿਰ ਉਹਦੀ ਉਡਾਰੀ ਤੋਂ ਵਿਵੇਕ ਬੁੱਧ ਦੀ ਚਾਲ ਤੇਜ਼ ਨਹੀਂ ਹੁੰਦੀ, ਉਹਨਾਂ ਚਿਰ ਨਹੀਂ ਰੁਕ ਸਕਦਾ, ਜਿੰਨਾ ਚਿਰ ਮਨ ਦੀ ਸਪੀਡ ਤੋਂ ਤੇਜ਼ ਬੁੱਧੀ ਦੀ ਸਪੀਡ ਨਹੀਂ ਹੋ ਜਾਂਦੀ ਨਾ ਘੇਰਨ ਦੀ, ਉਹਨਾਂ 'ਚ ਘੇਰਿਆ ਨਹੀਂ ਜਾ ਸਕਦਾ, ਜਦ ਮਨ ਤੇ ਤਨ ਤੇਜ਼ ਚੱਲਿਓ ਜੱਗ ਮਾਤ ਕੋ, ਫਿਰ ਘੇਰਦੀ ਹੈ, ਦਾਮਣੀ ਜਾਣ ਚੱਲੇ ਕਣਵੇਂ, ਜਦ ਇੱਧਰ ਦੀ ਸਲਾਹ ਕਰਦਾ ਪਹਿਲੇ ਚਮਕ ਜਾਂਦੀ, ਉੱਧਰ ਇੱਧਰ ਵੀ ਮੈਂ ਖੜੀ ਹਾਂ, ਉਹਨੂੰ ਐਂ ਲੱਗਦਾ ਮੇਰੇ ਚਾਰ ਚੁਫੇਰੇ ਹੀ ਖੜੀ ਹੈ, ਜਿੱਧਰ ਝਾਕਦਾ ਨਾ ਵੀ ਆਹ ਨਿਕਲਾਂ, ਉਹ ਜੋ ਝਾਕਦਾ ਵੀ ਮੈਂ ਇੱਧਰ ਨਿਕਲੋ, ਪਹਿਲੇ ਚਮਕ ਜਾਂਦੀ ਉੱਥੇ, ਵੀ ਆ ਖੜੀ ਹੈ ਮੈਂ, ਆ ਜਾ ਇੱਧਰ ਵੀ, ਉਹ ਕਹਿੰਦਾ ਪਹਿਲਾਂ ਹੀ ਖੜੀ ਹੈ, ਉਹਨੂੰ ਐਂ ਲੱਗਦਾ ਵੀ ਇਹਦੇ ਕਈ ਰੂਪ ਨੇ, ਹੁਣ ਉਹਨੂੰ ਲੱਗਦਾ ਪਹਿਲਾਂ ਹੀ ਕਈ ਰੂਪ ਨੇ, ਮਨ ਤੇ ਤਨ ਤੇਜ਼ ਚੱਲਿਓ, ਦੁਨੀਆਂ ਦੀ ਕੋਈ ਆਦਮੀ ਨਹੀਂ ਮੰਨਦਾ ਕਿ ਮਨ ਤੋਂ ਜ਼ਿਆਦਾ ਸਪੀਡ ਕਿਸੇ ਚੀਜ਼ ਦੀ ਹੋ ਸਕਦੀ ਹੈ, ਲੇਕਿਨ ਵਿਵੇਕ ਬੁੱਧੀ ਦੀ ਹੋ ਸਕਦੀ ਹੈ ਤਾਂ ਮਨ ਰੋਕਦਾ, ਦੁਨੀਆਂ ਦਾ ਕੋਈ ਵਿਦਵਾਨ ਨਹੀਂ ਮੰਨਦਾ ਕਿ ਮਨ ਨੂੰ ਰੋਕਿਆ ਜਾ ਸਕਦਾ ਜਿਉਂਦੇ ਜਿਉਂਦੇ, ਕਿਉਂਕਿ ਉਹਨਾਂ ਦੇ ਹਿਸਾਬ ਨਾਲ ਨਹੀਂ ਰੁਕਦਾ ਹੈਗਾ, ਉਹਨਾਂ ਕੋਲੋਂ ਵਿੱਦਿਆ ਨਹੀਂ ਰੋਕਣ ਵਾਲੀ, ਇਹ ਬ੍ਰਹਮ ਵਿੱਦਿਆ ਦੇ ਬਿਨਾਂ ਨਹੀਂ ਰੁਕਦਾ, ਜਿਹਨੇ ਰੋਕਿਆ ਉਹਨੂੰ ਪਤਾ ਕਿਵੇਂ ਰੁਕਿਆ, ਜਿਹਨੇ ਰੋਕਿਆ ਉਹਨੂੰ ਪਤਾ ਕਿਹਨੇ ਰੋਕਿਆ, ਉਹਨੂੰ ਪਤਾ ਕਦ ਰੁਕਦਾ ਹੈ। ਹਾਂਜੀ, ਮੁਣ ਰਹਿਤ ਮੌਣ ਸਭ ਰਾਜ ਭਾਉਣ, ਜਦ ਉਹ ਤ੍ਰਿਕੁੰਡੀ ਛੱਡਦੀ ਤਾਂ ਮੌਣ ਰਹਿੰਦਾ ਮਨ, ਨਹੀਂ ਨਹੀਂ ਰਹਿੰਦਾ, ਨਹੀਂ ਸਲਾਹ ਕਰਦਾ ਇਹ ਨਿਕਲ ਜਾ, ਉਹ ਨਿਕਲ ਜਾ, ਉਹ ਨਿਕਲ ਜਾ, ਇੱਥੇ ਆ ਕੇ ਮੌਣ ਬਣਦਾ, ਮਨ ਚੁੱਪ ਹੋ ਗਿਆ, ਮੌਣ ਮੂੰਹ ਨਹੀਂ ਚੁੱਪ ਹੈਗਾ, ਜਦੋਂ ਤ੍ਰਿਕੁੰਡੀ ਛੱਡ ਜਾਂਦਾ ਤਾਂ ਮੌਣ ਹੁੰਦਾ, ਤ੍ਰਿਕੁੰਡੀ 'ਚ ਮੌਣ ਨਹੀਂ ਹੋ ਸਕਦਾ, ਜਿਹੜੇ ਤ੍ਰਿਕੁੰਡੀ 'ਚ ਰਹਿੰਦੇ ਮੌਨ ਵਰਤ ਰੱਖਦੇ ਨੇ
ਉਹਨਾਂ ਨੂੰ ਕਿਹਾ ਚੁੱਪ ਹੈ, ਚੁੱਪ ਨਾ ਹੋਵੇ, ਜੇ ਲਾਏ ਰਹਾਂ ਲਿਵਤਾਰ, ਜੇ ਹੁੰਦਾ ਹੋਵੇ ਮੈਂ ਵੀ ਲਿਵਤਾਰ ਲਾਉਂਦਾ, ਲਿਵਤਾਰ ਲਾਉਣੀ ਕੋਈ ਔਖੀ ਨਹੀਂ, ਪਰ ਨਹੀਂ ਚੁੱਪ ਹੁੰਦਾ ਇੱਥੇ, ਇਸ ਭਾਉਣ 'ਚ ਨਹੀਂ ਚੁੱਪ ਹੁੰਦਾ, ਖੋਪੜੀ 'ਚ ਨਹੀਂ ਚੁੱਪ ਹੁੰਦਾ, ਮਨ ਸ਼ੈਤਾਨ ਦਾ ਘਰ ਹੈ, ਸ਼ੈਤਾਨ ਆਪਣੇ ਘਰ ਵੀ ਚੁੱਪ ਰਹਿ ਜੂਗਾ, ਆਪਣੇ ਘਰ ਤਾਂ ਕੁੱਤਾ ਨਹੀਂ ਚੁੱਪ ਕਰਦਾ, ਆਪਣੀ ਗਲੀ 'ਚ ਸ਼ੇਰ ਨੂੰ ਭੌਂਕੀ ਜਾਂਦਾ, ਆਪਣੀ ਗਲੀ 'ਚ ਕੁੱਤਾ ਸ਼ੇਰ ਨੂੰ ਭੌਂਕੀ ਜਾਂਦਾ, ਉਹਨੂੰ ਪਤਾ ਮੇਰੇ ਸਾਰੇ ਮੇਰੇ ਰਖਵਾਲੇ ਨੇ ਇੱਥੇ ਮੇਰੀ ਮਦਦ ਹੈ। ਹਾਂਜੀ, ਸਭ ਰਾਜ ਭਾਉਣ, ਸਭ ਰਾਜ ਭਾਉਣ, ਰਾਜ ਭਵਨ ਭਾਉਣ ਨੇ ਸਾਰੇ ਨਾ ਸੰਸਾਰ ਦੇ, ਸਭ ਰਾਜ ਭਾਉਣ ਦੇ ਵਿੱਚ ਦੁਨੀਆਂ ਦੀਆਂ ਵਡਿਆਈਆਂ ਸਾਰੀਆਂ ਹੀ ਆ ਗਈਆਂ, ਗੁਰੂ ਵੀ ਵਿੱਚ ਆ ਗਿਆ, ਗੁਰੂ ਦੀ ਵੀ ਅਰਦਾਸ ਹੋ ਗਿਆ, ਰਾਜ ਧਾਰਮਿਕ ਵੀ ਆ ਗਏ ਅਤੇ ਰਾਜ ਸੰਸਾਰੀ ਵੀ ਆ ਗਏ, ਉਹ ਛੱਡੇ ਹਨ, ਸਭ ਰਾਜ ਭਾਉਣ, ਰਾਜ ਭਾਉਣ ਸਭ ਪ੍ਰਕਾਰ ਦੇ ਛੱਡੇ ਹਨ, ਵਡਿਆਈ ਕੋਈ ਦੀ ਇੱਛਾ ਨਹੀਂ ਹੈ, ਵਡਿਆਈ ਰਾਜ ਹੈ ਹੋਰ ਕੀ, ਸਭ ਰਾਜ ਭਾਉਣ ਛੱਡੇ ਨੇ, ਇੱਥੇ ਰਾਜ ਭਾਉਣ ਨੂੰ ਦਿਮਾਗ 'ਚ, ਦਿਮਾਗ 'ਚ ਰਾਜ ਭਾਉਣਾ ਦੀ ਇੱਛਾ ਪ੍ਰਗਟ ਹੁੰਦੀ ਹੈ, ਉਹ ਛੱਡੀ ਹੋਈ ਹੈ, ਉਹ ਘਰੇ ਛੱਡਤਾ, ਉਹ ਘਰੇ ਛੱਡਤਾ, ਸ਼ੈਤਾਨ ਦਾ ਘਰੇ ਛੱਡਤਾ, ਸ਼ੈਤਾਨ ਦੀ ਸੰਗਤੇ ਛੱਡਤੀ। ਗਾਉਣ ਧਾਮ ਨਾਲ ਜਿੱਥੇ ਜਾ ਕੇ ਗਮਨ ਕਰਦਾ ਟਿਕ ਨਹੀਂ ਸਕਦਾ, ਜਿੱਥੇ ਜਿਹੜੇ ਘਰ 'ਚ ਇਹਨੂੰ ਟਿਕਾ ਨਹੀਂ, ਉਹ ਗਾਉਣ ਧਾਮ, ਨਵਾਂ ਲਫ਼ਜ਼ ਆ ਗਿਆ, ਜਿਵੇਂ ਕੱਲ ਕਾਛੀ ਲਫ਼ਜ਼ ਆ ਗਿਆ ਸੀ, ਕੱਛ ਹੈ ਆਪਣੇ ਲਫ਼ਜ਼, ਕਾਛੀ ਲੰਕੋੜ ਦੋ ਲਫ਼ਜ਼ ਨੇ, ਇਹ ਸਾਰਾ ਹੀ ਕੱਢਣਾ, ਜਿੰਨਾ ਚਿਰ ਨਹੀਂ ਕੱਢ ਕੇ ਡਿਕਸ਼ਨਰੀ ਬਣਦੀ ਇਹ ਨਹੀਂ ਮਸਲਾ ਹੱਲ ਹੋਣਾ ਸੀ, ਇਹੀ ਕਹਿੰਦੇ ਸੀ ਉਹ ਡਿਕਸ਼ਨਰੀ ਬਣਾਓ, ਜਾਂ ਆਪਾਂ ਪਟਿਆਲੇ ਉਹਨਾਂ ਨੂੰ ਕਿਹਾ ਡਿਕਸ਼ਨਰੀ ਨਵੀਂ ਬਣਨੀ ਚਾਹੀਦੀ ਹੈ, ਦਰਸ਼ਨ ਸਿੰਘ ਉਹਨਾਂ ਨੇ ਵੀ ਡਿਕਸ਼ਨਰੀ ਨਵੀਂ ਬਣੂਗੀ ਤਾਂ ਗੱਲ ਬਣੂਗੀ, ਠੀਕ ਕਿਹਾ ਸੀ ਉਹਨਾਂ ਨੇ, ਸਮਝਦਾਰ ਨੇ ਸਾਰੇ, ਵੀ ਡਿਕਸ਼ਨਰੀ ਬਿਨਾਂ ਨਹੀਂ ਬਣ ਸਕਦੀ, ਡਿਕਸ਼ਨਰੀ ਸਾਡੇ ਕੋਲ ਹੈ ਨਹੀਂ, ਕੀ ਕਰੀਏ। ਹਾਂਜੀ, ਸੰਨਿਆਸ ਦੇਵ ਮੁਨਮਨ ਅਭੇਵ, ਸੰਨਿਆਸ ਦੇਵ, ਦੇਖੋ ਦੇਵ ਔਰ ਦੇਵਾ ਔਰ ਦੇਵਤਾ, ਦੇਵਤਾ ਔਰ ਦੇਵਾ ਤਾਂ ਇੱਕ ਨੂੰ ਕਿਹਾ, ਮਾਟੀ ਕੇ ਕਰ ਦੇਵੀ ਦੇਵਾ, ਦੇਵੀ ਬਿਹਾਰੀ ਵਾਲੀ ਜਿਹੜੀ ਹੈ ਉਹ ਦੇਹਧਾਰੀ ਹੈ, ਜਿਹੜੀ ਸਿਹਾਰੀ ਵਾਲੀ ਦੇਵੀ ਹੈ ਉਹ ਨਿਰਾਕਾਰੀ, ਇਹ ਦੋ ਬਿਹਾਰੀਆਂ ਦੀ, ਦੋ ਸਿਹਾਰੀਆਂ ਦੀ ਬਿਹਾਰੀ ਬਣਦੀ ਹੈ, ਜਿਹੜਾ ਦੇਵ ਹੈ ਵਾਹਵੇ ਵਿੱਚ ਆੜਾ ਹੁੰਦਾ, ਹਰ ਚੀਜ਼ 'ਚ ਆੜਾ ਹੁੰਦਾ, ਜਦ ਕੰਨਾ ਹੋਰ ਲਾਤਾ ਤਾਂ ਦੇਹਧਾਰੀ ਬਣ ਗਿਆ ਦੇਵਾ ਜਾਂ ਦੇਵਤਾ, ਦੇਵ ਦੇ ਨਾਲ ਜਾਂ ਤਾ ਲੱਗ ਗਿਆ, ਤਾ ਦੇ ਨਾਲ ਤੱਤ ਲੱਗ ਗਏ ਪੰਜ ਮਾਇਆ ਦੇ, ਉਹ ਦੇਹਧਾਰੀ ਹੈ, ਦੇਵਤੇ ਦੀ ਪ੍ਰਤਿਮਾ ਬਣ ਸਕਦੀ ਹੈ, ਦੇਵ ਦੀ ਪ੍ਰਤਿਮਾ ਨਹੀਂ ਬਣ ਸਕਦੀ, ਦੇਵ ਦੀ ਮੂਰਤੀ ਨਹੀਂ ਹੁੰਦੀ, ਦੇਵਤੇ ਦੀ ਮੂਰਤੀ ਹੁੰਦੀ, ਦੇਵਤਾ ਦੇਹਧਾਰੀ ਹੁੰਦਾ, ਦੇਵ ਪਲੱਸ ਪੰਜ ਤੱਤ, ਜੋਤ ਜੋਤ ਦੇ ਨਾਲ ਜਾਂ ਤੱਤ ਨੇ ਨਾ ਤ੍ਰਿਭਵਨ ਸਾਜਿਆ, ਘੱਟ ਘੱਟ ਜੋਤ ਸਮੋਏ, ਘੱਟ ਦੇ ਵਿੱਚ ਜਿੱਥੇ ਜੋਤ ਹੈ ਉਹ ਦੇਵਤਾ ਹੈ, ਦੇਵ ਨਹੀਂ ਹੈ, ਉਹਦੇ ਅੰਦਰ ਦੇਵ ਹੈ, ਉਹ ਜੋਤ ਦੇ ਅੰਦਰ ਦੇਵ ਹੈ, ਅੰਤਰ ਦੇਵ ਹੈ, ਉੱਥੇ ਦੇਵਤਾ ਨਹੀਂ ਹੈ, ਅੰਤਰ ਜਦ ਆਦਮੀ ਨੂੰ ਬਣਾਇਆ ਤਿੰਨ ਮਾਨਸ ਦੇ ਦੇਵਤੇ ਕੀ ਏ, ਮਾਨਸ ਦੇਵਤਾ ਹੋਊਗਾ, ਦੇਵ ਨਹੀਂ ਹੋ ਸਕਦਾ ਮਾਨਸ, ਹੁਣ ਪੜ੍ਹੋ ਇਹਨੂੰ, ਹੁਣ ਪਤਾ ਲੱਗੂ ਕੀ ਹੈ, ਸੰਨਿਆਸ ਦੇਵ ਮੁਨਮਨ ਅਭੇਵ, ਸੰਨਿਆਸ ਦੇਵ ਹੈ, ਦੇਵਤਾ ਨਹੀਂ ਹੈ, ਦੇਵਤਾ ਨਹੀਂ ਹੈ, ਮਨ ਤਾਂ ਹੈ ਉਹ ਨਹੀਂ, ਤ੍ਰਿਗੁਣੀ ਤਾਂ ਛੱਡੀ ਹੋਈ ਹੈ, ਪਹਿਲਾਂ ਆਤਾ ਗਿਆ, ਉਹ ਤਾਂ ਘਰੇ ਛੱਡਿਆ ਹੋਇਆ, ਦੇਵਤਾ ਤਾਂ ਮਰ ਗਿਆ, ਦੇਵਤਾ ਤਾਂ ਦੇਵ 'ਚ ਸਮਾ ਗਿਆ ਜਾ ਕੇ, ਮੁਨਮਨ ਅਭੇਵ, ਮੁਨ ਦਾ ਜਿਹੜਾ ਮਨ ਹੈ ਉਹ ਵੀ ਪਤਾ ਨਹੀਂ ਲੱਭਦਾ ਨਹੀਂ, ਹੁਣ ਜਿਹੜਾ ਮਨ ਹੈ ਉਹਦਾ ਉਹਦਾ ਭੇਦ ਹੋ ਗਿਆ ਆਪਣੇ ਮੂਲ 'ਚ, ਸਮਾ ਗਿਆ ਜਾ ਕੇ।
कथा किवें चलती है गुरबाणी दे नाल मिल के, इन्हां नूं की समझाउणी है की है? कच्ची गल तो बोलता ही नहीं, जो बोलता ही सतगुर है, बोलता ही सतगुर है। अंजुर अजेब नहीं जुड़िया होया माया ना हूं कित हो नहीं जुड़िया होया कित माया ना हो इसे करके अजेब है नहीं जित सकता इन कोई हूं हूँ नहीं जितया जा सकता इस करके जिन्हें सूरमे ने जिन्हें विद्वान ने पंडित सूर छत्रपति राजा भगत बराबर कभी जित लगे थले करते सारी पंडित जित सकता है शास्त्रार्थ विच सूरमा जित सकता जंग दे विच राजा जित सकता भाई अपनी हुकूमत दे जो ना मना सकदा तिन्ने नहीं मना सकदे कुछ और तिन्ने ही फेल हो गए भगतां दे सामने। अंतर अतेव अंतर अतेव अंदर है जिहड़ा अंतर है अंतर दी गल जानदा सारी हो अंतर ध्यान रहिंदा अंदर दी सारी गल अंदर ली जानदा है हुण बाहरली दी लोड़ नहीं है अंतर आत्मा दा सारा कुछ समझदा उहनू अंतर आत्मा दा ज्ञान है अपने मूड दा ज्ञान है। अनभू प्रकाश नित प्रति उदास भू लफ्ज आ गया इत्थे हुण अनभू ਪੂਆ ਗਿਆ ਲਫ਼ਜ਼ ਪੂਰਾ ਮਤਲਬ ਇੱਥੇ ਭੂਮ ਹੈ ਮਾਇਆ ਪ੍ਰਕਾਸ਼ ਹੈ ਪਰ ਮਾਇਆ ਦਾ ਨਹੀਂ ਹੈ ਭੂ ਤੇ ਜਾ ਕੇ ਉਹਨਾਂ ਨੇ ਰੌਲਾ ਪਾਇਆ ਹੋਇਆ ਸਵੈਂ ਭੂ ਤੇ ਸਵੈਂ ਭੂ ਤੇ ਰੌਲਾ ਪਾਇਆ ਨਾ ਭੂ ਦਾ ਅਰਥ ਫਿਰ ਆ ਗਿਆ ਇੱਥੇ ਦਸਵੀਂ ਅਨਭੂ ਮਾਇਆ ਤੋਂ ਰਹਿਤ ਪ੍ਰਕਾਸ਼ ਤਾਂ ਹੈ ਪਰ ਕਿਉਂਕਿ ਪ੍ਰਕਾਸ਼ ਲਫ਼ਜ਼ ਵਰਤਿਆ ਹੈ ਅਨਭੂ ਤਾਂ ਲਾਇਆ ਪ੍ਰਕਾਸ਼ ਤਾਂ ਹੁੰਦਾ ਹੀ ਮਾਇਆ ਤੋਂ ਪਰੇ ਦਾ ਇਹਨਾਂ ਨੇ ਪ੍ਰਕਾਸ਼ ਲਫ਼ਜ਼ ਵਰਤਿਆ ਇੱਕੋ ਹੀ ਵਾਰ ਵਰਤਿਆ ਹੈ ਪ੍ਰਕਾਸ਼ ਲਫ਼ਜ਼ ਆਦਿ ਦੇ ਵਿੱਚ ਸਵਈਆਂ 'ਚ ਭੱਟਾਂ ਨੇ ਗੁਰੂ ਕਹਿੰਦੇ ਪ੍ਰਕਾਸ਼ ਹੀ ਵਰਤਿਆ ਭਗਤਾਂ ਨੇ ਵੀ ਪ੍ਰਕਾਸ਼ ਹੀ ਵਰਤਿਆ ਅੰਤਰ ਹੋਏ ਗਿਆਨ ਪ੍ਰਕਾਸ਼ ਤਿਸ ਅਸਥਾਨ ਕਾ ਨਹੀਂ ਨਿਵਾਸ ਗਿਆਨ ਦਾ ਪ੍ਰਕਾਸ਼ ਹੁੰਦਾ ਇਹਨਾਂ ਨੇ ਪ੍ਰਕਾਸ਼ ਵਰਤਿਆ ਪ੍ਰਕਾਸ਼ ਤਾਂ ਹੈ ਪ੍ਰਕਾਸ਼ ਤਾਂ ਹੈ ਮੰਨ ਲਿਆ ਸ਼ਾਸਤਰਾਂ ਦਾ ਪ੍ਰਕਾਸ਼ ਹੈ ਪਰ ਮਾਇਆ ਦਾ ਪ੍ਰਕਾਸ਼ ਨਹੀਂ ਹੈ ਸੂਰਜ ਦਾ ਪ੍ਰਕਾਸ਼ ਨਹੀਂ ਹੈ ਕਿਸੇ ਬਿਜਲੀ ਤੋਂ ਹੋਇਆ ਹੋਇਆ ਪੈਦਾ ਪ੍ਰਕਾਸ਼ ਨਹੀਂ ਹੈ ਕਿਸੇ ਹੀਰੇ ਜਵਾਹਰਾਤ ਮੋਤੀ ਤੋਂ ਹੋਇਆ ਪ੍ਰਕਾਸ਼ ਨਹੀਂ ਹੈ ਚਮਕਣ ਵਾਲੀ ਚੀਜ਼ ਤੋਂ ਹੋਇਆ ਪ੍ਰਕਾਸ਼ ਨਹੀਂ ਹੈ ਉਹ ਹੁੰਦਾ ਪਟਵੀਜਣ ਯੁੱਗ ਨੂੰ ਉਹ ਤੋਂ ਹੋਇਆ ਹੋਇਆ ਪ੍ਰਕਾਸ਼ ਨਹੀਂ ਹੈ ਕਿਤੇ ਤੇਲ ਦੇ ਜਲੇ ਤੋਂ ਨਹੀਂ ਪ੍ਰਕਾਸ਼ ਹੋਇਆ ਹੋਇਆ ਕਿਤੇ ਐਟਮ ਬੰਬ ਦੇ ਚੱਲਣੇ ਤੋਂ ਪ੍ਰਕਾਸ਼ ਨਹੀਂ ਹੋਇਆ ਹੋਇਆ ਬਰੂਦ ਨੂੰ ਅੱਗ ਲੱਗੀ ਤੋਂ ਪ੍ਰਕਾਸ਼ ਨਹੀਂ ਹੋਇਆ ਹੋਇਆ ਮਾਇਆ ਤੋਂ ਪ੍ਰਕਾਸ਼ ਨਹੀਂ ਹੋਇਆ ਹੋਇਆ ਅਨਭੂ ਪ੍ਰਕਾਸ਼ ਹਾਂ ਮਾਇਆ ਤੋਂ ਰਹਿਤ ਪ੍ਰਕਾਸ਼ ਹੈ ਪ੍ਰਕਾਸ਼ ਮਾਇਆ ਤੋਂ ਰਹਿਤ ਪ੍ਰਕਾਸ਼ ਨੂੰ ਪ੍ਰਕਾਸ਼ ਕਹਿੰਦੇ ਨੇ ਹੁਣ ਭੂ ਜਿਹੜਾ ਲਫ਼ਜ਼ ਹੈ ਸਵੈਂ ਭੂ ਨੂੰ ਆਪਣੇ ਆਪ ਤੋਂ ਜੋਤ ਬਣਾ ਦਿੱਤਾ ਆ ਪਿਆ ਸਾਡੇ ਕੋਲ ਪੂਸ ਦਾ ਮਤਲਬ ਹੁੰਦਾ ਵਿਭੂਤੀ ਭੂਮ ਭੂ ਤੋਂ ਹੀ ਭੂਮ ਬਣਿਆ ਨਾ ਭੂ ਤੋਂ ਹੀ ਭੂਮ ਬਣਿਆ ਅਤੇ ਭੂ ਤਾਂ ਮਾਇਆ ਹੈ ਫਿਰ ਇਹ ਤਾਂ ਮਾਇਆ ਮਾਇਆ ਰਹਿਤ ਪ੍ਰਕਾਸ਼ ਹੈ ਸਵੈਂ ਭੂ ਜਿਹੜਾ ਸੀ ਲਫ਼ਜ਼ ਉਹ ਆਪਣੀ ਆਪਣੀ ਜ਼ਮੀਨ ਆਪ ਹੀ ਹੈ ਜੋ ਆਕਾਸ਼ ਹੈ ਆਕਾਸ਼ ਧਰਤੀ ਹੈ ਆਕਾਸ਼ ਇਹ ਧਰਤੀ ਰਹਿ ਜਾਂਦੀ ਹੈ ਹੋਰ ਨਹੀਂ ਰਹਿੰਦਾ ਕੁਛ ਆਹ ਜਿਹੜੀ ਲਾਈਟ ਹੈ ਇਹਦੇ ਵਾਸਤੇ ਧਰਤੀ ਆਕਾਸ਼ ਹੈ ਹਿਰਦੇ ਨੂੰ ਕਹਿੰਦੇ ਹਾਂ ਨਾ ਨਾਮ ਹਿਰਦੇ 'ਚ ਬੀਜਣਾ ਹਿਰਦਾ ਆਕਾਸ਼ ਹੈ ਹੁਣ ਆਕਾਸ਼ ਉਹਦਾ ਅੰਬਰ ਪੀਤਾ ਹੋਇਆ ਪੀਤਾ ਅੰਬਰ
ਉਹ ਭੂ ਵੀ ਆਪ ਹੀ ਹੈ, ਹੁਣ ਭੂ ਤੋਂ ਵੱਖਰੀ ਨਹੀਂ ਹੈ। ਸਵੈ ਭੂ ਦਾ ਮਤਲਬ ਹੈ ਆਪਣੀ ਤਰਾਤਲ ਆਪ ਹੀ ਹੈ, ਉਹ ਆਪਣਾ ਵਜੂਦ ਆਪ। ਅਸਲ 'ਚ ਭੂ ਦਾ ਅਰਥ ਵਜੂਦ ਆ ਜਾਂਦਾ। ਫਿਰ ਜਿਹੜਾ ਆਕਾਸ਼ ਹੈ ਵਜੂਦ ਹੈ, ਵੋਲਿਊਮ ਹੈ, ਉਹ ਆਪਣੀ ਵੋਲਿਊਮ ਆਪ ਹੈ। ਵੋਲਿਊਮ ਉਹ ਜੋ ਪੈਦਾ ਹੋਈ ਹੋਈ ਹੈ, ਬਾਹਰ ਨਿਕਲੀ ਹੋਈ ਹੈ। ਵੋਲਿਊਮ ਵੱਡੀ ਨਹੀਂ ਹੈ, ਆਪ ਵੱਡਾ। ਵੋਲਿਊਮ ਕੋਈ ਚੀਜ਼ ਹੈ ਨਹੀਂ ਵੈਸੇ, ਇਸ ਕਰਕੇ ਆਕਾਸ਼ ਤੱਤ ਵੱਖਰਾ ਕਦੇ ਹੋਇਆ ਹੀ ਨਹੀਂ ਉੱਥੇ। ਆਕਾਸ਼ ਤੱਤ ਸੱਚੇ 'ਤੇ ਪਵਨਾ ਪਿਆ ਲਿਖਿਆ ਨਾ, ਅਤੇ ਆਕਾਸ਼ ਕਦ ਵੱਖਰਾ ਹੋਇਆ। ਆਕਾਸ਼ ਕੋਈ ਚੀਜ਼ ਨਹੀਂ ਹੈ, ਆਕਾਸ਼ ਉਹਦੀ ਦੇਹ ਦਾ ਨਾਂ ਹੈ। ਉਹਦੀ ਜਿਹੜੀ ਦੇਹ ਹੈ ਉਹਦਾ ਨਾਂ ਹੀ ਆਕਾਸ਼ ਹੈ। ਆਕਾਸ਼ ਕੋਈ ਵੱਖਰੀ ਚੀਜ਼ ਨਹੀਂ ਹੈ, ਉੱਥੇ ਕਦੇ ਵੱਖਰੀ ਹੋ ਹੀ ਨਹੀਂ ਸਕਦੀ ਚੀਜ਼। ਆਕਾਸ਼ ਨੂੰ ਤੁਸੀਂ ਫੜ ਕੇ ਦਿਖਾਓ, ਆਕਾਸ਼ ਤੁਹਾਨੂੰ ਫ੍ਰਿਕਸ਼ਨ ਵੀ ਨਹੀਂ ਪੈਦਾ ਕਰਦਾ ਕਦੇ। ਹਾਂਜੀ, ਸੰਨਿਆਸ ਦੇਵ ਮਨਮਨ ਅਭੇਵ ਅਨਜੁਰ ਅਜੇਵ। ਸੰਨਿਆਸ ਦੇਵ, ਸੰਨਿਆਸ ਦੇਵ ਅਨਜੁਰ, ਅਨਜੁਰ ਅਜੇਵ, ਅਜੇਵ ਜੁੜਿਆ ਹੋਇਆ ਨਹੀਂ ਕਿਸੇ ਨਾਲ। ਜੇ ਜਿਹੜੇ ਆਦਮੀ ਮਾਇਆ ਨਾਲ ਜੁੜੇ ਹੋਏ ਨੇ ਉੱਥੇ ਜਿੱਤ ਹਾਰ ਦਾ ਸਵਾਲ ਹੈ। ਧਾਨਾ ਔਰ ਭੂਮ ਪ੍ਰਾਤਨ ਬਹਿਰਾ ਤਿਸਕਾ ਮੂਆ ਜਗਤ ਕਰਕੇ ਦਾ, ਉੱਥੇ ਲੜਾਈ ਕਾਹਦੀ ਹੈ, ਜਿੱਤ ਔਰ ਹਾਰ ਕਾਹਦੀ ਹੈ। ਜਿੱਤਾ ਰਾਹ ਉੱਥੇ ਹੈ ਜਿੱਥੇ ਕੋਈ ਬਾਹਰਲੀ, ਜਿੱਥੇ ਕੋਈ ਬਾਹਰਲੀ ਸੰਪਤੀ ਅਤੇ ਕਬਜ਼ੇ ਦੀ ਗੱਲ ਹੈ। ਹਾਰ ਜਿੱਤਾ ਉੱਥੇ, ਹਾਰ ਜਿੱਤ ਉੱਥੇ ਕਾਹਦੀ ਹੈ। ਇਸ ਕਰਕੇ ਇਹ ਅਜੇਬ ਹੈ, ਜਿਹਨੇ ਛੱਡਤੀ ਨਾ ਮਾਇਆ ਉਹਦੇ ਗਿਆਨ ਨੂੰ, ਉਹ ਜਿਹੜਾ ਗਿਆਨ ਨੇ ਛੜਾਈ ਹੈ ਉਹ ਗਿਆਨ ਜਿੱਤਿਆ ਨਹੀਂ ਜਾ ਸਕਦਾ। ਉਹ ਨਹੀਂ ਗਿਆ, ਉਹ ਬੁੱਧੀ ਹਾਰ ਖਾ ਗਈ ਮਾਇਆ ਤੋਂ, ਮਾਇਆ ਤੋਂ ਹਾਰੀ ਹੋਈ ਬੁੱਧੀ, ਝੂਠ ਤੋਂ ਹਾਰੀ ਹੋਈ ਬੁੱਧੀ ਸੱਚ ਨੂੰ ਕਿਵੇਂ ਜਿੱਤ ਲੂ। ਬੜਾ ਝੂਠ ਤੋਂ ਹਾਰ ਖਾ ਗਿਆ, ਮਾਇਆ ਤੋਂ ਹਾਰ ਖਾ ਗਿਆ ਜਿਹੜਾ, ਮਾਇਆ ਝੂਠੀ ਤੋਂ, ਉਹ ਸੱਚ ਨੂੰ ਜਿੱਤ ਲੂਗਾ। ਆਹ ਗੱਲ ਹੈ, ਝੂਠ ਤੋਂ ਹਾਰਿਆ ਨਹੀਂ ਸੱਚ ਨੂੰ ਜਿੱਤ ਸਕਦਾ। ਆਹੋ, ਅਨਜੁਰ ਉਹੀ ਅਜੇਬ ਹੈ। ਇਹ ਤਿੰਨ ਚਾਰ ਵਾਰ ਕਹੇ ਤਾਂ ਗੱਲ ਠਿਕਾਣੇ ਬਹਿੰਦੀ ਹੈ। ਕੀ ਹੈ ਗੱਲ, ਤਿੰਨ ਚਾਰ ਵਾਰ ਗੱਲ ਕਹੇ ਤਾਂ ਠਿਕਾਣੇ ਬਹਿੰਦੀ ਹੈ ਵੀ ਗੱਲ ਹੈ ਕੀ, ਕਈ ਪਾਸਿਆਂ ਤੋਂ ਪਲਟ ਕੇ। ਅਨੁਭੂ ਪ੍ਰਕਾਸ਼ ਨਿਤ, ਇਹ ਦੱਤ ਦੀ ਨਹੀਂ ਗੱਲ ਹੋ ਰਹੀ ਇਹਦੇ ਵਿੱਚ ਹੁਣ, ਇਹ ਗੁਰਮੁਖ ਦੇ ਗੁਣਾਂ ਦੀ ਗੱਲ ਹੋ ਰਹੀ ਹੈ। ਇਹੋ ਜਿਹੇ ਗੁਣ ਦੱਤ ਜੇ ਨੇ, ਸਾਂਝੀ ਗੱਲ ਹੋ ਰਹੀ ਹੈ ਸਾਂਝੀ। ਹੁਣ ਉਹਦੀ ਅਵਸਥਾ ਆ ਹੋ ਗਈ ਕਿ ਗੁਰੂ ਜੋ ਬਣ ਗਿਆ, ਉਹ ਕਿਵੇਂ ਹੋਜੂ, ਦੋਹੇ ਪਾਸੇ ਲੱਗੂਗੀ ਗੱਲ। ਇਹ ਅਨੁਭੂ ਪ੍ਰਕਾਸ਼ ਨਿਤ ਪ੍ਰਤੀ ਉਦਾਸ, ਉਹਦੇ 'ਚ ਪ੍ਰਕਾਸ਼ ਕੀ ਹੁੰਦਾ, ਮਾਇਆ ਦਾ ਨਹੀਂ ਹੁੰਦਾ, ਅੰਤਰ ਹੋਏ ਗਿਆਨ ਪ੍ਰਕਾਸ਼, ਅਨੁਭੂ ਪ੍ਰਕਾਸ਼ ਹੁੰਦਾ। ਦੀਵਾ ਜਿਹੜਾ ਦਰਸ਼ਨ ਕਰਨ ਉਹਦਾ ਕਿਵੇਂ ਕਰਾ ਦੇਣਗੇ, ਜਿਹੜੇ ਜੋਤ ਦਾ ਦਰਸ਼ਨ ਕਰਨ ਦੀਵੇ ਦਾ, ਉਹਦਾ ਕਿਵੇਂ ਹੋਜੂਗਾ, ਉਹਦਾ ਭੂ ਦਾ ਪ੍ਰਕਾਸ਼। ਇਹ ਰਾਗ ਰੰਗ ਇਹਦਾ ਰੂਪ ਨਾ ਰੇਖ ਨਾ, ਰੂਪ ਔਰ ਰੇਖ ਤਾਂ ਨਹੀਂ, ਰੰਗ ਨਾ ਰੂਪ ਨਾ ਰੇਖ ਨਾ ਭੇਖ ਨਾ, ਰੋਗ ਨਾ ਸੋਗ ਨਾ ਭੋਗ ਨਾ ਭੈ ਹੈ। ਦੀਵਾ ਦਾ ਭੋਗ ਕਰ, ਦੀਵੇ ਦਾ ਖਾਂਦਾ ਉਹ ਤੇਲ, ਉਹ ਤਾਂ ਤੇਲ ਪੈਂਦਾ ਤਾਂ ਜਲਦਾ, ਆਕਸੀਜਨ ਵੀ ਚਾਹੀਦੀ ਹੈ ਜਲ ਨੂੰ। ਹਾਂਜੀ, ਨਿਤ ਪ੍ਰਤੀ ਉਦਾਸ, ਨਿਤ ਪ੍ਰਤੀ ਉਦਾਸ, ਨਿਤ ਪ੍ਰਤੀ ਉਦਾਸ ਰਹਿੰਦਾ, ਉਦਾਸ ਚੀਜ਼ ਹੋਰ ਹੈ। ਦੇਖੋ ਉਦਾਸ ਜਿਹੜਾ ਹੈ ਪੋਜ਼ੀਟਿਵ ਲਫ਼ਜ਼ ਹੈ, ਨਿਰਾਸ ਲਫ਼ਜ਼ ਨੈਗੇਟਿਵ ਹੈ। ਆਸ ਤੋਂ ਰਹਿਤ ਹੋਣਾ ਉਦਾਸ ਦਾ ਅਰਥ ਨਹੀਂ ਹੈ, ਉਦਾਸ ਦਾ ਅਰਥ ਹੈ ਮਾਇਆ ਤੋਂ ਉੱਪਰ ਆਸ ਹੈ, ਉੱਚਤਮ ਆਸ ਉਦਾਸ ਹੈ। ਇਹ ਉਦਾਸ ਦਾ ਮਤਲਬ ਵਿਨਾਸ ਨਹੀਂ ਹੁੰਦਾ ਹੈਗਾ, ਉੱਪਰਲੀ ਆਸ ਹੈ, ਥੱਲੇ ਦੀਆਂ ਆਸਾਂ ਨਹੀਂ। ਉਹਦਾ ਅਰਥ ਨਿਰਾਸ ਹੋ ਜਾਂਦਾ, ਜਿਹੜੇ ਜੋਗੀ ਨੇ ਉਹ ਨਿਰਾਸ਼ ਨੇ, ਨਿਰਾਸ਼ ਹੈ ਤਾਂ ਡਿਪਰੈਸ਼ਨ ਹੈ, ਨਿਰਾਸ਼ਤਾ ਦੇ ਵਿੱਚ ਡਿਪਰੈਸ਼ਨ ਹੈ। ਇਹ ਉੱਥੇ ਕੰਮ ਹੈ ਜੋਗੀਆਂ ਨੂੰ, ਤੁਹਾਡੀ
उदास और निराश की होंगे जिन्हें चर तुम भाषा नहीं डीपली दस सकते ओपरेशन करके गल नहीं बनती उन्होंने चर। गुण अधिक जास लख लजत अनास इन्ने गुण ने गुण अधिक जास अनास आ गया हूँ इन्ने गुण ने जेड़े सन्यासी ने अनास ने हो सन्यास का मतलब है आस नू सुन कर लेना आस खत्म कर लेना वो भी अनास है सन्यास छड़ दिता ता ही सन्यास छड़िया ना वो सन्यास ही छड़ाया उन्हें तीर आले ने लख लजत अनास आहो जेड़े अनास ने ना सन्यासी ने वो शर्मिंदे होंदे ने हुण गल सुन वो कहंदे ओए जे आस ही छड़ती तुसी भगती कादी करदे हो फिर जद आपां खेत दे विचों आस ही नहीं इत्थों को पैदा हो फिर उहदे च गेड़ा मारन दा की फायदा है फसल तां सुक गई बरानी सीगी मीह पिया नहीं बीज जरूर दित्ती सी फिर उत्थे रोज गेड़ा मारन दा की फायदा तां सुक गई वो कड़ा वढ के लियानी आपां उत्थों तां आस नहीं कुछ प्राप्ति दी जित्थों प्राप्ति दी कुछ आस नहीं उहदे बारे उद्यम करन दा की लाभ उत्थे कलर आले खेत विच बाड़ करन दा की मतलब खेत च कलर है तू उहदे ते बाड़ करदा आले दुआले उत्थे ते डंगरू भी नहीं मिलदे जाके डंगरां नूं सुआह खाणियां जाके कलर खेत हथ बाड़ करे कहिंदा बाड़ करदा है खेत च कलर है सारे च बीजिया कुछ होया ही नहीं ओह जोगी नूं कह रहा कबीर इन्हां नूं कहा है सारिआं नूं अनास वालिआं नूं सन्यास अनास इक्को ही गल सन्यास नूं अनास आस रहत अनास उदास नहीं है आस रहत उदास है एक आस रखो मन इस करके श्री चंद उदासी है सन्यासी नहीं ता नहीं गुरु ग्रंथ साहब उन्होंने देखो है असी भी चलो पढ़न गए जे चाहते ने अंदरों कुछ लैना हाले बुद्धि डिवेलप नहीं हुई थोड़ी है जिदन हो जूगी बच जाएंगे भाई मार्केट आया मार्केट तुसी देखो ना कॉलेज खोले ने स्कूल खोले ने लोगों ने तो रिजल्ट आने ने बाहर शर्म आपे सारे थोड़ा तो कोई पास नहीं होया भाई थोड़े 100% फेल ने साढ़े चलो 10% सही पास कोई पास तो है वो जे पल 100% दे विच एक दो पास होए ने किसी के 50% किसी के 30% कुछ तो है कहते 10% नंबर कुछ तो है ने थोड़े तो 1% भी नहीं कहते 0 तो थले कोई है ही नहीं 0 तक ने सारे 0 तो थले तो जा ही नहीं सकता ना 0 तो उत्ते नहीं 0 तो थले नहीं सारे 0 ने इस करके सुन नू 0 कहंदे ने सुन दा अर्थ मैथमेटिक्स में 0 है शून्य शून्य दा अर्थ 0 है इत्थों प्राप्ति 0 है शून्य डिग्री टेंपरेचर हाँ ये 0 है भक्ति माड़ा की है माड़ा 0 है वो पिछाड़े जगह है माड़ा गोल है वो 0 भी गोल होंगी पिछाड़े जगह होंगी है गुण अधिक जास गुण अधिक जास लख लजत अनास हाँ गुण अधिक जास जिथे गुण ज्यादा होंगे ने ना ज्यादा गुण होंगे ने उत्थे आ जड़े अनास ने देख के नीवी पा शर्मिंदे हो जाते हैं ता ही गुरु घर च आके जिन्हें जोगी सी मूहरे लग के साढ़े भी हूँ असं देखा बुढ़ा आ जाते होंगे बड़े बड़े जटाने संत वो साढ़े मूहरे चलते फिर जब चलते ना कितने जाना होंगे महल वो मूहरे नरसिंह बजाते जाते हैं जिमें बाजे वाले जाते होंगे ने यानी सत्तो नीवे होके जाते हैं ना मूहरे मूहरे
ਬਈ ਉਹ ਘਟੀਆ ਮੰਨ ਕੇ ਜਾਂਦੇ ਇਹ ਨਹੀਂ ਤੁਹਾਡੀ ਬੜੀ ਗੱਲ ਗੁਰੂ ਨਾਨਕ ਤੋਂ ਪ੍ਰਭਾਵਿਤ ਨੇ ਸਾਰੇ ਹਾਂਜੀ ਬ੍ਰਹਮਣ ਦੇਵ ਗੁਣਗਨ ਅਭੇਵ ਬ੍ਰਹਮਣ ਦੇਵ ਜਿਹੜੇ ਬ੍ਰਹਮਣ ਨੇ ਨਾ ਬ੍ਰਹਮਣ ਦੀ ਗੱਲ ਕਰਦੇ ਨੇ ਬ੍ਰਹਮ ਵਿਦਿਆ ਪੜ੍ਹਾਉਂਦੇ ਨੇ ਉਹਨਾਂ ਨੂੰ ਵੀ ਕੁਝ ਦੇ ਰਿਹਾ ਹੁਣ ਉਹ ਲੈ ਰਹੇ ਨੇ ਬ੍ਰਹਮਣ ਦੇਵ ਬ੍ਰਹਮਣਾ ਨੇ ਦੇਵ ਮੰਨਿਆ ਜਿਹੜੇ ਬ੍ਰਹਮ ਗਿਆਨ ਦੀ ਗੱਲ ਇੱਛਕ ਸੀ ਬ੍ਰਹਮ ਗਿਆਨ ਦੇ ਪਾਸ਼ਕ ਸੀ ਬ੍ਰਹਮ ਵਿਦਿਆ ਦੇ ਵਿਦਿਆਰਥੀ ਸੀ ਉਹਨਾਂ ਦਾ ਦੇਵ ਉਹਨਾਂ ਦਾ ਟੀਚਰ ਬਣ ਗਿਆ ਉਹਨਾਂ ਨੇ ਕਿਹਾ ਹਾਂ ਜਿਹਨਾਂ ਨੂੰ ਲੋੜ ਸੀ ਕਿਤੇ ਅੜੇ ਹੋਏ ਸੀ ਉਹਨਾਂ ਦਾ ਦੇਵ ਹੈ ਫਿਰ ਹੁਣ ਉਹਨਾਂ ਨੂੰ ਕੁਝ ਦੇ ਰਿਹਾ ਦੇਖੋ ਦੇਵ ਲਫ਼ਜ਼ ਆਇਆ ਦੇਵਤਾ ਨਹੀਂ ਆਇਆ ਦੇਵ ਤੇ ਬ੍ਰਹਮਣ ਨੇ ਤੇ ਦੇਵ ਹੈ ਬ੍ਰਹਮਣ ਤਾਂ ਦੇਵਤਾ ਬ੍ਰਾਹਮਣ ਦੇਵਤਾ ਹੀ ਹੁੰਦਾ ਦੇਵ ਨਹੀਂ ਹੁੰਦਾ ਬ੍ਰਾਹਮਣ ਬ੍ਰਾਹਮਣ ਨੂੰ ਦੇਵਤਾ ਕਹਿੰਦੇ ਆਪਾਂ ਬ੍ਰਹਮਣ ਦੇਵਤਾ ਉਹ ਆ ਜਿਹੜਾ ਸੱਚ ਨੂੰ ਲਵੇ ਸੱਚ ਨੂੰ ਮੰਨੇ ਨਹੀਂ ਫਿਰ ਦੂਆ ਪੰਡਿਤ ਹੁੰਦਾ ਬ੍ਰਹਮਣ ਨਹੀਂ ਹੁੰਦਾ ਬ੍ਰਾਹਮਣ ਦੇਵਤਾ ਹੀ ਹੁੰਦਾ ਗੁਣਗਾਨ ਦੇਵਤਾ ਹੀ ਬ੍ਰਾਹਮਣ ਹੁੰਦਾ ਚਾਹੇ ਉਹ ਛਤਰੀ ਹੋਵੇ ਚਾਹੇ ਸ਼ੂਦਰ ਹੋਵੇ ਚਾਹੇ ਬੈਸ ਹੋਵੇ ਜਿਹੜਾ ਬ੍ਰਹਮ ਵਿਚਾਰੀ ਹੋਵੇ ਬ੍ਰਹਮ ਵਿਚਾਰਦਾ ਹੋਵੇ ਉਹ ਬ੍ਰਾਹਮਣ ਹੁੰਦਾ ਉਹ ਦੇਵਤਾ ਹੀ ਹੁੰਦਾ ਉਹਦੀ ਇੱਛਾ ਵੀ ਜਿੰਨਾ ਕੁ ਉਹਦਾ ਗਿਆਨ ਹੋਵੇ ਫੜਕ ਦੇ ਦਿੰਦਾ ਚਾਹੁੰਦਾ ਵੀ ਕੋਈ ਲੈ ਲਵੇ ਦਸ ਰੁਪਈਏ ਖਰਚ ਕੇ ਵੀ ਦਿੰਦਾ ਗੁਣਗਾਨ ਅਭੇਵ ਉਹਦੇ ਵੀ ਨਹੀਂ ਭੱਜਦਾ ਹੈ ਛੇਤੀ ਗੁਣਗਾਨ ਅਭੇਵ ਜਿਹੜੇ ਗੁਣ ਨੇ ਇੰਨੇ ਗੁਣ ਨੇ ਬਹੁਤ ਜ਼ਿਆਦਾ ਲੇਕਿਨ ਭੇਦ ਭਾਵ ਤੋਂ ਰਹਿਤ ਗੁਣ ਨੇ ਇਹ ਨਹੀਂ ਕਹਿੰਦਾ ਵੀ ਮੈਂ ਚੰਗਾ ਦੁਨੀਆ ਮਾੜੀ ਹੈ ਇਹ ਨਹੀਂ ਆ ਉਹ ਗੁਣ ਇਹ ਨਹੀਂ ਹੈਗੇ ਵੀ ਆਹ ਨੀਚ ਹੈ ਆਹ ਉੱਚ ਹੈ ਆਹ ਹੈ ਨਹੀਂ ਲੋਕਾਂ ਦੀ ਬੁੱਧੀ ਦੇ ਵਿੱਚ ਠੀਕ ਹੈ ਕੋਈ ਬੁੱਧੀ ਘੱਟ ਹੈ ਕੋਈ ਵੱਧ ਹੈ ਉਹ ਭੇਵ ਨਹੀਂ ਬਣਦਾ ਬੁੱਧ ਦੇ ਲਿਹਾਜ਼ 'ਤੇ ਵੀ ਊਚ ਨੀਚ ਨਹੀਂ ਬਣਦਾ ਉਹ ਸਭ ਮੈਂ ਜੋਤ ਜੋਤ ਹੈ ਸੋਈ ਉਹ ਦੇਖਦਾ ਉਹ ਸਭ ਮੈਂ ਜੋਤ ਜੋਤ ਹੈ ਸੋਈ ਉਹ ਦੇਖਦਾ ਉਹਨੂੰ ਪਤਾ ਹੈ ਵੀ ਇਹ ਲੈਣਾ ਨਹੀਂ ਚਾਹੁੰਦਾ ਇਹ ਵੀ ਠੀਕ ਹੋ ਸਕਦਾ ਠੀਕ ਹੋਣਾ ਨਹੀਂ ਚਾਹੁੰਦਾ ਇਹਦੀ ਹਾਲੇ ਸਲਾਹ ਨਹੀਂ ਹੈ ਚਲੋ ਵਿਹਲਾ ਹੈਗਾ ਕਿਸੇ ਦੀ ਸਲਾਹ ਮੇਲੇ ਜਾਣ ਦੀ ਹੈ ਕਿਸੇ ਦੀ ਸਲਾਹ ਨਹੀਂ ਹੈ ਕੋਈ ਆਪਣੇ ਕੰਮ 'ਚ ਲੱਗਿਆ ਹੈ ਕੋਈ ਕਹਿੰਦਾ ਵੀ ਹੋਲੇ ਜਾਣਾ ਵੀ ਉੱਥੇ ਕੁਝ ਸੁਣ ਕੇ ਆਉਣਾ ਬਥੇਰਾ ਸਾਰਾ ਸਾਲ ਕੰਮੇ ਕਰਦੇ ਹਾਂ ਵੀ ਹੁਣ ਦੋ ਦਿਨ ਜਾ ਕੇ ਸੁਣੇ ਆਈਏ ਕੁਛ ਕੋਈ ਕਹਿੰਦਾ ਯਾਰ ਇਹਨਾਂ 'ਤੇ ਹੀ ਸੁਣ ਲਾਂਗੇ ਮੇਰਾ ਆਹ ਜਿਹੜਾ ਕੰਮ ਹੈ ਮੈਂ ਆਪਣਾ ਕੰਮ ਕਰ ਲਾਂ ਕੋਈ ਮਜਬੂਰੀ ਹੁੰਦੀ ਹੈ ਨਹੀਂ ਜਾਂਦਾ ਕੋਈ ਕਹਿੰਦਾ ਵੀ ਇਦੋਂ ਬੜੀ ਉਹ ਜ਼ਿਆਦਾ ਵੱਡੀ ਮਜਬੂਰੀ ਹੈ ਸੁਣਨਾ ਜ਼ਿਆਦਾ ਮਜਬੂਰੀ ਹੈ ਇੰਨਾ ਹੀ ਫਰਕ ਆ ਹੋਰ ਜ਼ਿਆਦਾ ਬਹੁਤਾ ਫਰਕ ਨਹੀਂ ਹੁੰਦਾ ਬਹੁਤਾ ਜ਼ਿਆਦਾ ਫਰਕ ਨਹੀਂ ਹੁੰਦਾ ਦੇਵਾਨ ਦੇਵ ਅਣਭਿੱਖ ਅਜੇਵ ਦੇਵਾਨ ਦੇਵ ਦੇਖੋ ਦੇਵਾਨ ਜਿਹੜਾ ਲਫ਼ਜ਼ ਹੈ ਇਹ ਬਹੁਵਚਨ ਹੈ ਦੇਵਾ ਦੇਵਾ ਕੰਨਾਂ ਲਾ ਗਿਆ ਨਾ ਇਹ ਵੀ ਦੇਵਤਾ ਹੀ ਹੈ ਦੇਵਾਨ ਦੇਵਾਨ ਬਹੁਵਚਨ ਬਣ ਗਿਆ ਮਾਟੀ ਕੇ ਘਰ ਦੇਵੀ ਦੇਵਾ ਕਿਉਂ ਦੇਵੀ ਦੇਵਾ ਦੀ ਜਿਹੜਾ ਦੇਹਧਾਰੀ ਉਹਦੀ ਮਿੱਟੀ ਦੀ ਮੂਰਤ ਬਣੂ ਦੇਵੀ ਬਿਹਾਰੀ ਦੇਵੀ ਨੂੰ ਬਿਹਾਰੀ ਲੱਗ ਗਈ ਜੇ ਸਿਹਾਰੀ ਨਾਲ ਹੈ ਫਿਰ ਦੇਵੀ ਅੰਦਰ ਲਈ ਹੈ ਚੰਡੀ ਹੈ ਫਿਰ ਵਿਵੇਕ ਬੁੱਧੀ ਹੈ ਜੇ ਬਿਹਾਰੀ ਲੱਗ ਗਈ ਤਾਂ ਬਾਹਰ ਲਈ ਹੈ ਦੇਵੀ ਫਿਰ ਮਨ ਬੁੱਧੀ ਹੈ ਫਿਰ ਮਨ ਬੁੱਧੀ ਹੋਈ ਹੈ ਜੋ ਮਾਇਆ ਦੇ ਵਿੱਚ ਹੈ ਜੋ ਜੇ ਮਾਇਆ ਦੇ ਵਿੱਚ ਉਹਦੀ ਮੂਰਤੀ ਵੀ ਬਣ ਜਾਣੀ ਹੈ ਫਿਰ ਹਾਂ ਜਿਹੜੇ ਆਮ ਦੇਵਤੇ ਨੇ ਜਿਹੜੇ ਜਿਵੇਂ ਜਿਨ ਮਾਨਸ ਦੇ ਦੇਵਤੇ ਕੀਏ ਗੁਰਮਤ ਦੇ ਧਾਰਨੀ ਨੇ ਗੁਰਸਿੱਖ ਨੇ ਸੱਚ ਦੇ ਮਾਰਗ 'ਤੇ ਚੱਲਣਾ ਚਾਹੁੰਦੇ ਨੇ ਇਹ ਦੇਵਾਨ ਨੇ
बलिहारी गुर अपने देवहाड़ी सदवार जिन मानस ते देवते की है। ये देवान देवते जो बहुवचन हो जेड़े लैण वाले ने ज्ञान गुरमत्ता देवान उन्हां दा देव है। पहलां दा ब्राह्मणा दा कहता कल्या दा ओ ऐ ना कोई समझ लवे भी कले ब्राह्मण ही देव ने। देवान देव कह के कहता भी देखो ना रविदास भी देवते देवते तो ही अगे बधे जब राह बदलता सच का तो देवता उदो ही बन जाता है। सच दे मार्ग दे चलन दी जो चल पैंदा है देवता तो उदो ही बन गया जिन मानस दे देवते किए करत न लगी बार वो चाहे नामदेव सी ये देवान देव दे सारिया जातां दे आ गए सब आ गए। जात पात नूं नाले गुरमत तां मंदी हुई नहीं ये तो मनु दी बनाई हुई है ये तो मनमुख दी मनु का मतलब मनमुख मनु नहीं है मन मन लफ्ज है उंकण लग्या है असीं मन कहने मनु मनमुखा की बनाई हुई है पंडित की बनाई हुई है। देवान देव अनपिख अजेब देवान देव अनपिख अजेब देवान देव है अनपिख है देखण नूं तां उहदा देह है लगदी पर उहदी देह है नहीं असल च जिहड़ा हरका सेवक सोहर जिहा भेद ना जाणो हुण उह अपिख है हुण अजूनी है उह। देखो देवता नूं देव ही रहा कुछ शरीर भी है पर शरीर च हुंदा होया भी शरीर नहीं है उहदा अपिख कहिंदे ने देह तो रहत भिख हुंदा है असल दे विच माया तो शरीर उह तो रहत है अपिख। संन्यास नाथ संन्यासां दा नाथ है जिहड़े संन्यासी ने ना वो सारे काबू च ने संन्यास तो चलाया ही सी इहने संन्यास नाथ है संन्यास नूं अगे सबक देना भी नहीं एक आस रख लै भाई सारियां आसां नहीं त्यागणी जे हाँ संसारी आसां त्यागणियां ने अपां ने कादे वास्ते त्यागणियां ने सवाल तां है क्यों त्यागणियां ने प्राप्ति की करनी है उन्होंने की गल कहिंदे पहलां आसां त्याग दो फिर दसांगे गां फिर करांगे गां दी गल भाई वो देख लई खड़ा है हाथ च कहना भी हाथ साफ कर मेरे को देग है वो देखता तो जो बनाई नहीं है क्यों करनी आटा है नहीं पहले ही हाथ होके खड़ा रहे पौन की है थोड़े हाथों च पता ही नहीं पिलैना मैं प्राप्ति की है दस्या भी नहीं है जो प्राप्ति की है छड़ के मैं देवे मन तेरे कुटी बचाले कितने लटके वो अकाश चुड़िया जाता है हाथ पाए हुए ने वो कहना जहाज छड़ दे तेन दुए मुल्क च लै जू वो कहना भी थले भी सहारा दे मैनू मैं छड़ता दिना थले बहुत धरती नीवी है मैं बचू आकाश चुक के मैं कि आसरे छड़ दे थले आधार की है जिन्ना चर नाम का आधार नहीं मिलता छड़ नहीं सकता कदे भी क्यों छड़ूगा छतरी बन देंदे ने छतरी खुल जानी है वो आस्ते छाल मार देने जहाज चो एवें कौन छाल मारूगा फिर तो मूर्खता ही है ये छाला मारते ने छतरी के बिना भी आपे बचालू हाथ दे के भरोसा है नहीं मारते ही नहीं छाल लत्तां लमका के बैठे रहते ने बस पैर पैर थले लमकाउंदे ने जहाज तो थले उतरते नहीं हैं पैर पैर लमका के बैठे रहते ने उत्थे जद थोड़ा चिर समाधि उन्ना चिर पैर थले ने फिर पैर अंदर आ जाते जहाज के इन्ना गया समाधि होर कुछ नहीं है जी। हाँ जी संन्यास नाथ अंतर परमाथ संन्यास नाथ अंतर अंतर अंतर
कुछ नहीं है देह आली कोई गल नहीं है, परमात्मा नाथ दे नहीं है। हां जरा सुनया था नाथ है ओदे नहीं है दे अंतर ओदे त्रातल ओ जमीन ओ त्रातल ते नहीं किसे ते खड़ा ओ नाम ते खड़ा। त्रातल हुंदी है माया, माया दा आधार कोई नहीं ओदा है, अंतर परमात परमार्थ परमार्थ ते खड़ा है, कुछ देर नू खड़ा क्यों है हो शरीर ते। जे उन्हें शरीर ते कोई कमे नहीं लेना, शरीर तो रहता है, क्यों भी जिंदा क्यों है, सवाल है, इस सवाल का जवाब है परमार्थ आए जिंदा है परमार्थ है, तो काम है जन्म तुम्हारे लेखे है, जेड़ा काम परमेश्वर ने कराना है वह आप सीधा नहीं कर सकता, वो दे करके जिंदा है, अपनी मर्जी ना नहीं जिंदा, ओदी मर्जी ना जिंदा। जिन्निया जूनिया हुण तां दित्तियां ने उहदा कर्जा हुण उतारना ने, हुण तां इहदा खादा ही खादा, हुण तक दा कर्जा जिहड़ा ना पिछे अल्फ तो ये तक हुणे हुण उतारना, ता बैलेंस बराबर होना। हां हुण तां इहदा जिहड़ा जमा है ना कर्जा ओह हुण हुण लैणा, ये जन्म तुम्हारे लेखे ये ले जाना, उठे तो खादा ही खादा है। हाँ एक रटत गाथ एक टेक साथ, एक रटत गाथ नानक लेखे एक गल, एको ही गल रटदा है, एको ही गाथा रटदा है, गाथा साखी की सब ते उत्तम हर की कथा ही रटदा है, यही दृढ़ करता है, आही दृढ़ करते हैं रोज आप और करते इसे रटिया और की करते हो, यही रटते हो बार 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 जो दृढ़ करना रटना ही होंगे, फिर भी स्लिप हो जाइए, रटते रटते भी स्लिप हो जाइए। एक टेक साथ टेक आदि है, टेक आदि है, एक दी टेक है, एक होंगे सच, माया है बहुत रंगी, एक दी टेक है, सच दी टेक है, हर की कथा, हर की कथा, हर अपनी कथा रटदा है, आत्म कथा ही है, हर कथा और की है, ये आत्म कथा ही है, हर की कथा, आपे जपो अपना जाप है, अपना ही जाप जपदा, अपनी कथा रटदा, अपना ही देखदा, तू आया फिर कहना ना आया दूरों चल के, या रट ली जदे कहना जा समझ आ हाँ आया दूरों चल के, मैं तकी तो सुनाए जियो, मैं आशा रखी चित में मेरा सबो दुख गवाए जियो, एक कथा ही और की है, आही रटी थी यही दसती, तिने लोग की गल कहती एक चे, तिने लोग की गल है पंक्ति दे विच, दूरों कितों चल गया जो सचखंड छड़िया या तृतीय में कुछ पया दो तेड़ा या तेड़ पई है उत्थों चलिया हो 84 लाख जून पशु पंछी बिरख अस्थावर बहुवित जोन पर भूत भारी इतों चलिया हो और कितों चलिया है, इस करके सारे ही सिख ने सारिया जून वाले इतने आके सिख इतने आके आदमी को थोड़ी अकल आ गई, थोड़ी अकल खतरनाक होंगी है, इनू अपनी अकल तो ही खतरा है, इस अकल तो ही खतरा है, इनू जी ये कोल है खतरा और किसी तो नहीं है, इनू ये तो पैर कुहाड़ा अपने हाथ मारदा है, गफलत करता है, मन लैंदा तू अकलमंद है, ये गफलत है, ये भुलेख है, मैं अकलमंद हाँ, पैर कुहाड़ा लग जाता, पैर कुहाड़ा मारिया गफल अपने हाथ। हाँ जी एक टेक साथ एक टेक एक दी रखता है, टेक हुक्म दी रखता है साथ, क्योंकि ये दिल नहीं कर सकता, शरीर माया का टेक छड़ी हुई है, शरीर तो है नहीं होंदे हुए भी आसरा पर की खड़ा है, सवाल यह है एक टेक साथ जिदा काम करता वो टेक है, टिके हाथ कहते रहना ही चाहिए ना, और धरती का आसरे टिकी हुई है, गगन च टिकी हुई है, जे धरती गगन दे विच टिक सकती है
कि तू नहीं टिक सकता गगन दे विच, धरती हुक्म ने जुड़ के टिकी हुई है, हुक्म नहीं रखी हुई है। सिंध पर्वत मेदनी बिन थमा गगन रहा है, ये रखी हुई है एडी वजन दार, तेरा तो वजन ही नहीं, तू तो निर्भर है आत्मा करके, शरीर तो धरती ते पे है, शरीर का नहीं बोझ तेरे नाल हैगा, शरीर का बोझ तो है नहीं, शरीर तो छड़िया होया, ये तो पत्थर ती छड़ता, कल पत्थर कैसे तरे, हाँ शरीर तो पत्थर है। गुणगान अपार मन मन उदार, गुण गण अपार बेअंत गुण ने, गुणा का समूह है, अपार गुण ने, मुनि मन उदार, मुनि का मन उदार है, लै जाओ जिन्हें मर्जी, अमुल गुण अमुल व्यापार, तेरह ही तेरह तो नहीं जाता है, नाले दे के बिना जायो, लै जाओ गाह दे दो, गाह दे दो बजा के, होर खेती कर लो बीज लो, कोई कोई कणक लै जाए कि तो 10 किलो बीज लवे जाके, चाहे बिचो 5 किलो खा लवे, 5 किलो ही जो बीज लवे तो किन्नी होगी, 5 किलो भी बीज लवे किन्नी होगी, क्वांटल च होगी 5 क्वांटल हो जूगी 5 किलो दी, ज्यादा भी कर सकता है कि जिन्हें 5 किलो बीजनी है 5 क्वांटल ते, तो खा भी लवे बीजी भी जावे, खावो खर्चो रल मिल पाई, तोड़ना आवे बद हो जाए। शुभ मत सुटा हार बुद्धि को पहार, जे ओ मतलब है खा की लवे, जे भुल जावे अद्धे ही रह जाण कोल, सुनी हुई गल खाने उन्हें की ने, जे सुनी हुई गल अद्धी रह जावे ओदी भी 5 क्वांटल बन जांदी है जे बेचारे बहुत गुण ने और दे रहे शुभ मत हो गई। बुद्धि को पहाड़, बुद्धि का तो पहाड़ है, ले लो पहाड़ जिड़ी बुद्धि है, हुण पहाड़ तो बड़ी कोई चीज की कहने, बुद्धि को पहाड़ आदि गुरु ग्रंथ साहब च नहीं आई है, उपमा बुद्धि दी नहीं आई कितने, नहीं आई भगतां दी, नवीं गल्लां ने इत्थे उपमा दित्ती हुई है, सैकड़े नवीं उपमा ने, बहुतियां नवीं उपमा ने, घट उहदे चों ने, उहदे नाल मिला रहे हैं आपां, उह नहीं हन उपमा, नवां ग्रंथ है बराबर दा ਪਾਜਾ ਹੋਰ ਚ ਬੁੱਧੀ ਕੋ ਪਹਾੜ, ਪਹਾੜ ਵੀ ਉੱਚੇ ਤੇ ਉੱਚਾ ਹੀ ਹੁੰਦਾ, ਪਹਾੜ ਪਹਾੜ ਕਹਿੰਦੇ ਉਹਨੂੰ ਨੇ ਜਿਹੜਾ ਸਭ ਤੋਂ ਉੱਚਾ ਹੋਵੇ, ਜਿਹੜਾ ਪਹਾੜ ਜਿਹੜਾ ਦੂਜੇ ਪਹਾੜ ਨੇ ਨਾ ਉਹ ਚੋਟੀਆਂ ਹੋ ਜਾਂਦੀਆਂ ਨੇ ਫਿਰ, ਹਾਂ ਉੱਚਾ ਹਿਮਾਲਾ ਇਹਨੂੰ ਪਹਾੜ ਕਹਿੰਦੇ ਨੇ, ਸਭ ਤੋਂ ਉੱਚਾ, ਹਾਂਜੀ। ਸੰਨਿਆਸ ਭੇਖ ਅਨ ਬਿਖ ਅਦਵੈਖ, ਸੰਨਿਆਸ ਭੇਖ, ਦੇਖੋ ਭੇਖ ਨਹੀਂ ਬਦਲਿਆ, ਪਹਿਲਾਂ ਸ਼ਿਕਾਰੀ ਨੂੰ ਗੁਰੂ ਜ਼ਰੂਰ ਬਣਾ ਲਿਆ, ਤੀਰ ਕਮਾਨ ਨਹੀਂ ਤਨਖ ਨਹੀਂ, ਉਹ ਜਿਹੜਾ ਬੰਦਾ ਕੱਛ ਔਰ ਜਿਹੜੀ ਜਟਾਂ ਔਰ ਭਬੂਤੀ ਇਹ ਨਹੀਂ ਲਾਹੀ ਹੈ, ਭੇਖ ਨਹੀਂ ਬਦਲਿਆ, ਪੇਖ ਨਹੀਂ ਬਦਲਿਆ, ਵਿਚਾਰ ਧਾਰਾ ਜ਼ਰੂਰ ਬਦਲੀ, ਵਿਚਾਰਧਾਰਾ ਬਦਲੀ, ਆਹ ਗੱਲ ਇੰਪੋਰਟੈਂਟ, ਸਾਰੀਆਂ ਹੀ ਗੱਲਾਂ ਆ ਜਾਣੀਆਂ ਜਿੰਨੀਆਂ ਕਹੀਆਂ ਹੋਈਆਂ, ਜਿੰਨੀਆਂ ਕਹੀਆਂ ਨੇ ਨਾ ਪੱਟਵੀਆਂ ਗੱਲਾਂ ਆਪਾਂ ਨੇ ਆਦਿ ਵਿੱਚ, ਇਹਨੇ ਸਾਰੀਆਂ ਕਵਰ ਕਰ ਦੇਣੀਆਂ, ਇਕੱਲੇ ਨਹੀਂ ਕਵਰ ਕਰ ਦੇਣੀਆਂ ਨੇ, ਕਿਸੇ ਨੇ ਨਹੀਂ ਕਿਹਾ ਨਾਨਕ ਨੇ ਵੀ ਆ ਭੇਖ ਹੋਣਾ, ਸੱਤਾ ਪ੍ਰਬੰਧ ਆ ਉਹਦੀ ਬਾਣੀ ਹੈ, ਸਦਨਾ ਕਸਾਈ ਉਹਦੀ ਬਾਣੀ ਹੈ, ਵਿਚਾਰ ਧਾਰਾ ਬਦਲੀ ਹੈ, ਕਰਮ ਨਹੀਂ ਛਡਾਇਆ, ਸਮਾਧੀ ਨਹੀਂ ਛਡਾਈ, ਲਾਈ ਜਾ ਕੋਈ ਨਹੀਂ, ਜੇ ਤੂੰ ਸਮਾਧੀ ਲਾਉਣਾ ਲਾਈ ਜਾ, ਧੂਣਾ ਤਾਪਦਾ ਤਾਪੀ ਜਾ, ਸਵਾਹ ਮਲਦਾ ਮਿਲੀ ਜਾ, ਗਿਆਨ ਲੈਣਾ ਸ਼ੁਰੂ ਕਰ ਦੇ, ਸਮਾਧੀ ਲਾ ਕੇ ਵਿਚਾਰ ਸ਼ਬਦ
ਅਸੀਂ ਆ ਕੇ ਸ਼ਬਦ ਵਿਚਾਰ ਕਰ, ਗੁਣਮੁਣ ਹੋ ਕੇ ਨਾ ਬੈਠ। ਅੱਧੀ ਲੱਖ ਦੇ ਸ਼ਬਦ ਵਿਚਾਰ ਹੋਊਗਾ ਹੋਊਗੀ। ਹਾਂਜੀ, ਸੰਨਿਆਸ ਭੇਖ ਅਣਵਿਖ ਅਦਵੈਖ, ਅਣਵਿਖ ਵਿਖਿਆ ਤੋਂ ਰਹਿਤ, ਵਿਖਿਆ ਤੋਂ ਰਹਿਤ ਹੈ ਮਾਇਆ ਦੀ ਭੁੱਖ। ਦੇਖੋ ਇੱਥੇ ਰਿੱਧ ਸਿੱਧ ਹੁੰਦੀ ਹੈ ਸੰਨਿਆਸ ਭੇਖ ਚੋਂ, ਮਾਇਆ ਦੀ ਭੁੱਖ ਨਹੀਂ ਰਹੀ, ਰਿੱਧ ਸਿੱਧ ਨਹੀਂ ਰਹੀ ਹੈ, ਉਹ ਤਿਆਗਤੀ ਹੈ, ਉਹ ਲਾਈਨ ਬਦਲਦੀ। ਅਦਵੈਖ ਦੁਸ਼ ਨਹੀਂ ਕਰਦਾ ਕਿਸੇ ਨਾਲ, ਦੁਸ਼ ਭਾਵਨਾ ਨਹੀਂ ਹੈ, ਸ਼ਰੀਕਤ ਨਹੀਂ ਕਿਸੇ ਨਾਲ, ਸ਼ਰੀਕਾ ਨਹੀਂ ਹੈ, ਸਭ ਨੂੰ ਸਮਝਾ ਰਿਹਾ ਗੁਰਬਾਣੀ। ਕਿਸੇ ਇਹਦਾ ਕੋਈ ਸੱਚ ਦਾ ਕੋਈ ਸ਼ਰੀਕ ਹੁੰਦਾ ਹੀ ਨਹੀਂ, ਸੱਚ ਹੈ ਹੀ ਇੱਕ, ਦੂਆ ਹੋਵੇ ਤਾਂ ਸ਼ਰੀਕ ਹੋਵੇ ਨਾ, ਸੱਚ ਕਿਸੇ ਦਾ ਸ਼ਰੀਕ ਹੈ ਨਾ ਸੱਚ ਦਾ ਕੋਈ ਸ਼ਰੀਕ ਹੈ। ਸੱਚ ਦਾ ਸ਼ਰੀਕ ਲੋਕ ਬਣਾਉਣ ਦੀ ਕੋਸ਼ਿਸ਼ ਕਰਦੇ ਨੇ, ਅਜੇ ਨਾ ਬਣਿਆ ਨਾ ਬਣੂਗਾ, ਕੋਸ਼ਿਸ਼ ਕੀਤੀ ਜਾਂਦੀ, ਕਰਦੇ ਰਹਿੰਦੇ ਨੇ, ਅਸਫਲ ਕੋਸ਼ਿਸ਼ਾਂ ਹੁੰਦੀਆਂ ਰਹਿੰਦੀਆਂ ਨੇ ਸੱਚ ਦਾ ਸ਼ਰੀਕ ਬਣਾਉਣ ਦੀਆਂ, ਔਰ ਉਹ ਢਹਿੰਦੀਆਂ ਰਹਿੰਦੀਆਂ ਨੇ ਸਾਰੀਆਂ। ਜਿੰਨੀਆਂ ਮੱਤਾਂ ਬਣਦੀਆਂ ਨੇ ਫੇਲ ਕਿਉਂ ਹੁੰਦੀਆਂ ਨੇ, ਸੱਚ ਦਾ ਸ਼ਰੀਕ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਢਹਿ ਗਈ ਨਹੀਂ ਰਹੀ, ਸ਼ਰੀਕ ਖੁਦਾ ਬਣਾਇਆ ਢਹਿ ਗਿਆ। ਦਸਮ ਪਾਤਸ਼ਾਹ ਨੇ ਲਿਖ ਦਿੱਤਾ ਨਿਰ ਸ਼ਰੀਕ ਹੈ, ਨਿਰ ਸ਼ਰੀਕ ਹੈ, ਤੇਰਾ ਕੋਈ ਸ਼ਰੀਕ ਨਹੀਂ ਹੈ। ਹੁਕਮ ਦਾ ਕੌਣ ਸ਼ਰੀਕ ਹੈ ਫਿਰ? ਤਾਂ ਦੋ ਹੋ ਗਏ, ਇੱਕ ਤਾਂ ਰਿਹਾ ਹੀ ਨਾ, ਜੇ ਸ਼ਰੀਕ ਹੈ ਤਾਂ ਦੋ ਨੇ। ਦੁਨੀਆਂ ਦਾ ਸਵਾਲ ਇਹ ਪੈਦਾ ਹੋਇਆ ਵੀ ਸ਼ਰੀਕ ਹੈ ਖੁਦਾ ਅਸੀਂ ਕਹਿੰਦੇ ਹਾਂ, ਇਹ ਨਿਰ ਸ਼ਰੀਕ ਕਹਿੰਦਾ, ਉਹ ਕਹਿੰਦੇ ਫਿਰ ਦੋ ਖੁਦਾ ਦੋ ਮੰਨ ਲਓ, ਖੁਦਾ ਦੋ ਮੰਨ ਲਓ, ਦੋ ਖੁਦਾ ਮੰਨ ਲਓ। ਕਹਿੰਦੇ ਖੁਦਾ ਤਾਂ ਇੱਕੋ ਹੀ ਹੈ, ਫਿਰ ਸ਼ਰੀਕ ਕੌਣ ਹੈ? ਉਹਦਾ ਨਾਂ ਦੱਸੋ। ਜੇ ਖੁਦਾ ਇੱਕ ਹੈ ਯਾਰ, ਮੁਹੰਮਦ ਸਾਹਿਬ ਨੂੰ ਖੁਦਾ ਮੰਨੋ, ਖੁਦਾ ਭਾਈ ਨਾ ਜੰਮਦਾ ਨਾ ਮਰਦਾ। ਫਿਰ ਚੁੱਪ ਕਰ ਗਏ, ਝੂਠ ਨੇ ਚੁੱਪ ਕਰਨਾ ਹੀ ਹੁੰਦਾ, ਝੂਠ ਤਾਂ ਆਖਰ ਚੁੱਪ ਕਰਦਾ ਹੀ ਕਰਦਾ। ਹਾਂਜੀ, ਜਾਪਤ ਅਭੇਖ ਬ੍ਰਿਧ ਬੁੱਧੀ ਅਲੇਖ, ਗੁਰੂ ਨਾਨਕ ਨੂੰ ਵੀ ਸ਼ਰੀਕ ਹੈ ਖੁਦਾ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਇਹਨਾਂ ਨੇ, ਉਹੀ ਕੋਸ਼ਿਸ਼ ਕੀਤੀ ਰਲ ਕੇ। ਇਹਨਾਂ ਦੇ ਪਾ ਦਿਓ ਇਹ ਬਿਮਾਰੀ, ਸਾਨੂੰ ਨਾ ਕਹਿ ਸਕਣ, ਇਹਨਾਂ ਦੇ ਘਰ 'ਚ ਵਾੜ ਦਿਓ ਇਹ, ਸਾਨੂੰ ਨਾ ਕਹਿ ਸਕਣ। ਨਾਰਾਇਣ ਕਲਾ ਧਾਰ ਜੱਗ ਮੇ ਪਰਵਰਿਓ, ਕਹਿਤਾ ਓਏ ਉਹ ਤਾਂ ਆਪ ਕਹਿ ਰਿਹਾ ਨਾਰਾਇਣ ਕਲਾ ਧਾਰ ਜੱਗ ਮੇ, ਜਿਹੜਾ ਕਹਿ ਰਿਹਾ ਉਹ ਭਗਤ ਵੀ ਕਹਿ ਰਿਹਾ ਗੁਰੂ ਨਾਨਕ ਨੂੰ, ਸਤਿਗੁਰੂ ਨਾਨਕ ਭਗਤ ਕਰੀ ਇੱਕ ਮਨ, ਤਨ ਮਨ ਧਨ ਗੋਬਿੰਦ ਦਿਓ। ਉਹ ਛੱਡ ਗਏ, ਆਹ ਲੈ ਲਈ, ਸ਼ਰਾਰਤੀ ਆਦਮੀ ਸੀ, ਬਹੁਤ ਹੀ ਛਾਤਰ ਦਿਮਾਗ ਆਦਮੀਆਂ ਨੇ ਇਹ ਸਭ ਕੁਛ ਕੀਤਾ ਹੋਇਆ, ਗਲਤੀ ਨਾਲ ਨਹੀਂ ਹੋਇਆ ਹੋਇਆ, ਮੈਂ ਤੁਸੀਂ ਕਹੋ ਛਾਤਰ ਸੀ ਉਹ, ਬਹੁਤ ਤਕੜੇ। ਉਹ ਤਾਂ ਉਹਨਾਂ ਨਾਲ ਕੋਈ ਛਾਤਰ ਗਾਹਾਂ ਸੀ ਮੇਰੇ ਵਰਗਾ, ਉਹਨੇ ਫੜ ਲਏ। ਛਾਤਰਾਂ ਦਾ ਗੁਰੂ ਵੀ ਤਾਂ ਹੁੰਦਾ ਕੋਈ, ਉਹ ਵੀ ਤਾਂ ਕਿਤੇ ਸ਼ਰਾਰਤ ਸਿੱਖ ਕੇ ਆਉਂਦੇ ਹੀ ਨੇ, ਸ਼ਰਾਰ ਹਰੇਕ ਦਾ ਹੀ ਗੁਰੂ ਹੁੰਦਾ, ਗੁਰੂ ਤਾਂ ਹਰੇਕ ਦਾ ਹੀ ਹੁੰਦਾ, ਉਹ ਸਭ ਦਾ ਹੀ ਗੁਰੂ ਹੈ, ਛਾਤਰਾਂ ਦਾ ਵੀ ਗੁਰੂ ਉਹੀ ਹੈ, ਰਾਕਸ਼ਾਂ ਦਾ ਦੇਵਤਿਆਂ ਦਾ ਗੁਰੂ ਇੱਕੋ ਹੀ ਹੈ। ਹਾਂ, ਦੋਵੇਂ ਮੰਨਦੇ ਨੇ ਉਹਨੂੰ, ਦੇਵ ਅਦੇਵ ਦੋਹੂ ਪ੍ਰਭ ਮੰਨਿਓ। ਹੁਣ ਜਦ ਉਹ ਜਿਹੜਾ ਬੁਲਾ ਰਿਹਾ, ਉਹ ਛਾਤਰਾਂ ਦਾ ਗੁਰੂ ਬੁਲਾ ਰਿਹਾ, ਛਾਤਰਾਂ ਦਾ ਗੁਰੂ ਇਹ ਬੋਲ ਰਿਹਾ, ਜੇ ਬੁਲਾ ਰਿਹਾ ਛਾਤਰਾਂ ਦਾ ਗੁਰੂ, ਬੋਲ ਵੀ ਉਹੀ ਰਿਹਾ, ਉਹ ਮੋਬਾਈਲ ਦਾ ਉਹੀ ਬੋਲੂ ਜਿਹੜਾ ਪਿੱਛੋਂ ਬੋਲਦਾ, ਮੋਬਾਈਲ ਦਾ ਪਤਾ ਨਹੀਂ ਪਹਿਲੇ ਕੀ ਹੁੰਦਾ ਵਿਚਾਰੇ ਦੇ, ਪਿੱਛੋਂ ਵਾਲਾ ਨਹੀਂ ਬੋਲਣਾ, ਮੋਬਾਈਲ ਦਾ ਤਾਂ ਉਹੀ ਦੱਸ ਦੇਣਾ ਤੁਹਾਨੂੰ, ਬੋਲਦਾ ਤਾਂ ਪਿੱਛੇ ਵਾਲਾ ਹੀ ਹੁੰਦਾ। ਇੱਕੋ ਹੈਗਾ ਉੱਥੇ ਉਹਨਾਂ ਦਾ ਕਮਿਸ਼ਨਰ ਅੰਮ੍ਰਿਤਸਰ ਦਾ, ਉਹ ਕਹਿੰਦਾ ਹੁੰਦਾ, ਕਹਿੰਦਾ ਗੱਲਾਂ ਚੋਰਾਂ ਦੀਆਂ ਸਾਧਾਂ ਬੁੱਝ ਲੈਣੀਆਂ,
असंख चोर हराम खोर ने ना असंख मूरखंद खोर असंख चोर हराम खोर चोर हराम खोरां दी जड़ी चलाई हुई है ना गल आ गंदल पाई हुई सी कोई साध बुझूगा गल्ला चोरां दियां साधा बुझ लैनियां बुझ लिया सारिया ही बेरी क्यों बाड़ी है बेरी दी निंदा की हुई है गुरबाणी च कबीर ने मारी मरी कुसंग की केले निकल जो बेर हाँ वो चूले वो चीरिए बेरी बाड़ती सब नहीं कर जाके चीरता केला एकता चीरती उधर दुख भजनी बेरी है उधर दुख भजन नाम है बेरी नू मनदे ने दुख भजनी बेरी नाम नू नहीं मनदा कोई बेरी दी पूजा हुंदी है दुख भजनी करके नाम दी पूजा कोई नहीं करता नाम ते विश्वास नहीं दुख भजन बेरी ते विश्वास है करती ना बेरी पाड़ती कदी चीरता कदी चीरता हाँ ये चोरां दी गल्लां साधा बुझ लैनियां बेरी तां बाड़ी है फिर कहंदे होवे लिंग चिंगना होवे बेरी दी चंगा साफा ला दिंदी है पग किसे दे सर ते नहीं रहनी इन्हां दे पग नहीं रहनी किसे दे बेरी बाड़ी है जिन्ना चिर बेरी है पगां लहिंदियां रहनगियां जिदन बेरी पट के बाहर मारी उदन पगां बचन लग जाणगियां हाँ बेरी ऐसी चीज है पग ला दी है चंगा जापत अपेख ब्रिदबुद अलेख जापत अपेख जापत अपेख अपेख जापदा अपेख नू जापदा दे तारी नू नहीं जापदा अपेख नू जापदा अपेख है लोका नू जापदा है भी हुण दे दूर है दा कोई समा दे दी गल ही नहीं करदा कृष्ण भी कहंदा है गोपियां नू ओ जेड़ा मैं थोनू देखदा है मैं नहीं हैगा जो मैं है थोनू देखदा नहीं जो थोनू देखदा हूं मैं है नहीं यही गल वह कहंदा मैं बोलदा जेड़ा ओनू देखो सुनो कौन बोलदा कौन है इस बिरमी च सप बोलदा बिरमी दीदी है सप नहीं दीदा हैगा या फिर बिरमी च हंस बोलदा दोए बोलदे ने पहला सप बोलदा फिर गरड़ बोलदा गरड़ सप नू मार लैंदा जां खा लैंदा ना फिर बोलदा गुर ज्ञान गरड़ मुख पाया फिर गरड़ बोलदा बिद बुद्धि अलेख बिद बुद्ध अलेख बिद बुद्ध बिद ओ बुद्ध विवेक बुद्ध है बिरद है बहुत सब तो पहली प्राणी जेड़ा जिथों सार बुद्धियां ज बिरद उहनू कहिंदे ने जिथों रात पैदा हुई होवे सारी जिथों गाहां चली होवे ना सारे विवेक बुद्धि जो सारियां बुद्धियां पैदा हुईयां ने बुद्धि बिरद है सारियां नू ए जिन्नियां बुद्धियां बाच पैदा हुईयां मत्तां ना ए बाच पैदा हुईयां ने ए आदमी ने पैदा कीतियां ने मत्तां किसे जानवर ने कोई मत नहीं पैदा की थी ओ बुद्ध विवेक बुद्ध बिरद है वो बिरद हुंदे ने ओ दी गहां लाद हुंदी है उन्हां दे पिंड बन्ने हुंदे ने जो कुछ पैदा कीता संसार ओ विवेक बुद्धि ने कीता विवेक बुद्धि ही बिरद बुद्ध है सब तो पहला पैदा हुंदा उन्हूं बिरद कहंदे ने ਕੁੜਕ ਛੰਦ ਹੁਣ ਇਹ ਜਿਹਾ ਬਿਰਧ ਬੁੱਧ ਦੱਸੋ ਕਿੱਥੇ ਬਿਰਧ ਬੁੱਧ ਆਇਆ ਹੋਇਆ ਆਦਿ ਵਿੱਚ ਆਇਆ ਜਿਵੇਂ ਕੀ ਅਰਥ ਕਰੋਗੇ ਕਿੱਥੋਂ ਬੁੱਝ ਲਉਂਗੇ ਇਹ ਕੁਝ ਹੋਰ ਇੱਕ ਨਹੀਂ ਜਾਂਦਾ ਵਿਚਾਰਾ ਅਰਥ ਕੀ ਕਰੇ ਜਾਂ ਦੇਖਣ ਦੀ ਹੈ ਨਹੀਂ ਕੁੜਕ ਛੰਦ ਧਾਹ ਧਕਿਤ ਇੰਦ ਚਾਹ ਚਕਿਤ ਚੰਦ ਧਾਹ ਧਕਿਤ ਇੰਦ ਚਾਹ ਚਕਿਤ ਚੰਦ ਇੰਦਰ ਨੇ ਜਿਹੜੇ ਰਾਜੇ ਨੇ ਜਦ ਉਹਨੇ ਇਹ ਸ਼ੁਰੂ ਕੀਤਾ ਨਾ ਹੁਣ ਦੂਆ ਪਹਿਲਾਂ ਤਾਂ ਜਦ ਬੋਲਦਾ ਨਹੀਂ ਸੀ ਨਾ ਦਰਸ਼ਨੇ ਕਰਦੇ ਤੇ ਰਾਜੇ ਨਮਸਕਾਰ ਕਰਕੇ ਤੁਰ ਪੈਂਦੇ ਤੇ ਪ੍ਰਭਾਵਤ ਤੇ
ज्यादा दुआ ज्ञान कराउन लग गया ना हुण कोई हर समान नहीं राजा। उन्होंने कहता बगावत पैदा करना तक तक कर लगे राजा दे तुक तुका पैदा हो गया राजा दे हिरदे च भी ये पता नहीं की हुण तूफान लियाऊगा। ये तो जनता नूं बागी कराउन लग गया साडे सानू राजा ही नहीं मनदा तो बगावत है। पहला बोलता नहीं सी चुप रहिंदा सी साधु सुभाव सी देवत्यां दे राजे उन्हां दे अंदर शंका पैदा होगी ये साड़ी हुण जिहड़ी है ना फट्टी पचूगा चा चा कित चंद आप कहना मैं दास हाँ सानू ए भी दास होना भी इतने जनता के दास बन के रहो भी राज फिर गया उन्होंने तो दुनिया की वड्याई फसे होंगे ने। हाँ जी था थकत पाउन चंद चा चकित चंद जेडे चंद सी उत्थे ज्ञानवान सी उन्होंने राजा दे ज्ञानवान भी होंगे ना वजीर वगैरह वो सिर्फ ज्ञान करके उन्होंने को कुर्सियां होंगे ने वह भी चकित हो गए भी की जवाब देिए हम सारे विद्वान चकते ने चुप ने की जवाब देिए जवाब कोई नहीं किसी को सरदा बोलीए तो की बोलीए चारे पासों से घेर ले की बोलीए चकत रह गए बुद्धि काम नहीं करती उन्होंने चकत कहते हैं उन्हों की बुद्धि नहीं कम करती जेड़े कहते साढ़े को समुद्र का ज्ञान है मुकदा ही नहीं साड़ा ज्ञान उन्होंने कोई गल उड़ी वह है नहीं गले नहीं उड़ती वो चकत चंद कहते ने चंद ने संसारी ज्ञान वाले राजे को रखे होंगे ने जे राजे के खिलाफ बोले तो विद्वाना ने जवाब देना होंगे ना वो नहीं दे रहे कुछ हाँ थकत पाउन था थकत पाउन जेडे पाउन ने मन ने मन मन होंगे ना पाउन मन उन्होंने बहुत उन्होंने मन के घोड़े दड़ाए भाई कितों कोई जवाब ले आइए थक गए जवाब नहीं लभदा कितों मनमुख मनमत्तां सब थक गई मनमत्तां कितने कोई ग्रंथ कोई जवाब नहीं इन्होंने गलों का थक गए हार के खड़े हो गए सुरेंडर हो गए सारे ग्रंथ बोल ले कितों नहीं जवाब मिलता उन्होंने ही ग्रंथ गलों कहते हैं वो कहते हैं भी जे शरीक बना भाई फिर अब दो मन लो दो तो मन नहीं सकते थक गए ना कहें कह दो खुदा दो ने कहें दो तो है नहीं फिर शरीक तो दो होने चाहिए ने ना दो भाई ने ता दूआ शरीक है शरीक तो बराबर का ही होंगे बराबर दे इन्हू कहते नहीं शरीक फिर चुप हो जाते ने थक जाते ने थक के चुप हो जाते कोई औड़ी नहीं गल। हाँ जी भजत मौन आ जड़ा सी ने भजदा सी मन मन दौड़ता सी ना पहला हाँ शास्त्रां भी हो लियावा दलील हो लियावा कढ के मौन चुप हो गया भजदा भजदा जड़ा दौड़ता सी मन चुप करके बोलती बंद हो गई सब दी बोलती बंद आही गल है जी अज होंगी है उदो भी बोलती बंद कर रहे थे ये दसम पातशाह बोलती बंद कर रहे थे गल अपनी कर रहे ने बहाना वह बना रहे ने दत्ता तो बहाना नाले दत्त वेले भी इवें होया होगा उदो भी इवें होया ये हर वेले इवें ही हुंदा हुंदा जद भी सच प्रगट होना इवें ही होना जद नाम प्रगट होना सगल मतांत केवल हर नाम सारिया मतां का अंत हो जाना बोलती बंद हो जानी है केवल नाम की गल रह जानी है दुनिया च बस इन्होंने थक लेना भज नठ करके घोड़े दड़ा के अकल दे कुछ नहीं लभना ये खिलाफ खराब कुछ नहीं लभना जो जगत जच
हाँ जगत जज जेडे जज थे ना गाने वाले रागी ये कुछ थोड़े सुपीरियर होंगे ने कविता लिखने वाले रागी ये जकड़े गए ना दिमाग में गल्ला तो सब ठीक ने वो काबू आए जकड़े गए जगत हाँ जगत जज उन्होंने तो जकड़ लिया भी गल तो भी ठीक है गल तो गलत नहीं है हम ग्रंथी ने रागी ने कद नहीं बोलते अपने खिलाफ समझते ने रागी बहुत शब्द याद ने अर्थ ठीक ने वधिया समा सानू पता लग गया भी गल की है उन्होंने तो वैसे लाभ देने बड़ा साढ़ा विरोध करते हैं जो शब्द गा के दे सही अर्थ करे उन्होंने इज्जत बदूगी उन्होंने कड़ा कोई कुछ कहूगा हाँ जी पचत पंच पच पचत पच पछ से जेडे पछ पछ उड़न वाले होंगे ने जानवर पंछी मन जड़े उड़ानियां मारते थे अड़े कविता लिखने वाले होंगे ने ना उड़ारी बनती वो पच गए उन्होंने उड़ारियां बंद हो गई पचत उन्हों की उडारी गुरबाणी से जाती थी उन्होंने कुकड़ की उडारी से वो कुकड़ की उडारी वाले बेचारे चुप करके बह गए कुकड़ की उडारी कितने हंस की उडारी कितने हंस की उडारी और कुकड़ की उडारी का कोई मेल है वह सारिया कुकड़ की उडारी दिया गल्लां ने जिहड़ियां भाई गुरदास दी बारां ने पच गए वो भाई गुरदास दियां बारां दी गल है कच्ची बाणी और पक्की बाणी की गल है इत्थे और जिहड़ी संतोख से लिखे पच गई सारी खत्म हो गई सूरज प्रकाश सब खत्म लाख सियाने पचमुए सियाने ते पचमुए ए नहीं निरवारी जा सकती हुण जिहदे अंदर कोई ज्ञान की बूंद पैगी लख सियाने पचमुए ना निरवारी जाए उन्हें तुम साबित नहीं कर सकते गल गलत है वह सियाने पहला ही पचमुए पहला ही उन्होंने तुहानू उल्टे राह पाता हुण सही हुण वह भी नहीं डिफेंस कर सकते जिहड़े प्रचार करते थे ना झंडा बरदार जान के होए सी बारह हुंदी सारे बारह उन्होंने लिखाइया जदे ही पूरी टीम तैयार करके उन्होंने हाय हुल्ले ने बड़े धूमधाम ने प्रचार किया उन्होंने इतने साफ से उतने टीका करवाया धूम धड़के ने प्रचार किया एकदम जदे जद तो शुरू किया हो प्लैंड प्रोग्राम ने किया सब कुछ विरोधी रहे ने गुरमत के पहले दी तो तख्त सिंध बहु बखत बिंद तो तख्त सिंध जब धौंदा ना धौंदा है किसी प्रवान घुटते धौंदे ने एक दूए बलू तो जो दे जब कोई आके ज्ञानवान करता ना जब हमला करता किसी बड़े ज्ञानी दे तक के लै जांदा उन्हूं पिछे तख्त सिंध हाँ बड़े बड़े समुद्र वाले ज्ञान वाले तक के लै जांदा परे खाड़े तो बाहर कढ़ दिंदा है पहला ही आओ बहुत बखत बिंद बा बखत बिंद जद कहिंदा की है बा बखत बिंद वो तो वो कहिंदा गल कर निराकार दी गोबिंद दी गल कर बिंद गोबिंद गोबिंद दी गल कर जिथे जुड़ना ओदी गल मूल दी गल कर शरीर दी किथे करदा इत्थे जुड़ के तो माया नाल जुड़े हैं उत्थे जुड़ जी जो पैदा हो गोबिंद दी गल कर वो बिंद उत्थे जिथे गो सुत ने जुड़ना बिंद तो बिंद है जुड़ना की ना जुड़ना सुत ने गोबिंद ओदी गल कर बिंद दी गल कर जिथे तैं जुड़ना वो बिंदु दी गल कर बिंद लफ्ज पिता दी बिंद भी आउंदा है माता दी रक्त आउंदा है शरीर वास्ते क्योंकि पिता उत्थे माता है नहीं ये जड़ी सुरत बनी जड़ी रोशनी बनी है ओदी बिंद तो बनी है ऐ तां ओ बिंद है जिवें एक बूंद तेल दी तो रोशनी पैदा हो सकती है एवें एक बूंद ओदी तो सारा मन मन पैदा होया है
ਸੋ ਸਖਤ ਸਿੰਧ ਗਗਤ ਗਿੰਦ ਸੋ ਸਖਤ ਸਿੰਧ ਜਦ ਫਿਰ ਪੈਂਦਾ ਨਾ ਪੰਜਾ ਸੁਣਦਾ ਸਿੰਧ ਉਧਰੋਂ ਦੂਏ ਪਾਸੇ ਤੇ ਵਿਛਾੜ ਆਉਂਦੀ ਹੈ ਬਾਲੀ ਪਹਿਲਾਂ ਤਾਂ ਉਹ ਬੋਲਦੇ ਨੇ ਨਾ ਕਿ ਗੱਲ ਚੰਡੀ ਚ ਰਤਰਾਲੀ ਚੰਡੀ ਦੀ ਵਾਰ ਔਰ ਚੰਡੀ ਚ ਰਤਰਾਲੀ ਚੱਲਦੀ ਹੈ ਇੱਥੇ ਵੀ ਜਦੋਂ ਗਿਆਨਵਾਨ ਸੁਣਦਾ ਨਾ ਇੱਧਰੋਂ ਇੱਧਰਲੀਆਂ ਗੱਲਾਂ ਧੱਕ ਕੇ ਲੈ ਜਾਂਦਾ ਐਂ ਲੱਗਦਾ ਉਹਨੂੰ ਵੀ ਮੇਰੇ ਕੋਲ ਤਾਂ ਇੰਨਾ ਕੁ ਗਿਆਨ ਹੈ ਸੁੱਕੜ ਜਾਂਦਾ ਸਮੁੰਦਰ ਸਮੁੰਦਰ ਸੁੱਕੜ ਕੇ ਕੁੱਜੇ 'ਚ ਵੜ ਜਾਂਦਾ ਸੋ ਸਖਤ ਸਿੰਧ ਉਹ ਸਿੰਧ ਕੁੱਜਾ ਹੀ ਲੱਗਣ ਲੱਗ ਜਾਂਦਾ ਉਹਨੂੰ ਉਹ ਕੁੱਜਾ ਲੱਗਦਾ ਜਿਹੜੀ ਦਿਮਾਗ ਦੇ ਵਿੱਚ ਸੀ ਨਾ ਸਮੁੰਦਰ ਬਣਾਈ ਬੈਠਾ ਉਹ ਫਤੂਰ ਸੀ ਜਿਹੜਾ ਦੁਨੀਆਂ ਦਾ ਗਿਆਨ ਉਹ ਕੁੱਜਾ ਲੱਗਦਾ ਸਭ ਕੋਲ ਦੂਰ ਹੈ ਕਹਿੰਦਾ ਕੁੱਜਾ ਹੁਣ ਕੁੱਜੇ ਤੇ ਚੱਲਦਾ ਹੀ ਨਹੀਂ ਉਹ ਕੁੱਜਾ ਕੁੱਜੇ ਦੀ ਲੋੜ ਨਹੀਂ ਨਾ ਹੁਣ ਆਪ ਫਰੀਦਾ ਕੁੱਜੜਾ ਕੁੱਜਾ ਹੀ ਬਣ ਗਿਆ ਸੁੰਗੜ ਕੇ ਸਮੁੰਦਰ ਸਮੁੰਦਰ ਕਹਿੰਦੇ ਸੀ ਨਾ ਮੰਨਦੇ ਸੀ ਨਾ ਜਿੰਨਾ ਚਿਰ ਸਮੁੰਦਰ ਨਹੀਂ ਸੀ ਦੇਖਿਆ ਉਹਨਾਂ ਚਿਰ ਕੁੱਜੇ ਨੂੰ ਸਮੁੰਦਰ ਮੰਨੀ ਜਾਂਦੇ ਸੀ ਜਿਹਨੇ ਸਮੁੰਦਰ ਨਹੀਂ ਕੀੜੀ ਨੂੰ ਤਾਂ ਕੁੱਜਾ ਹੀ ਸਮੁੰਦਰ ਹੈ ਜਿਹ 'ਚ ਡੁੱਬ ਜਾਣਾ ਉਹਨੇ ਮਰ ਜਾਣਾ ਡੁੱਬ ਕੇ ਕੀੜੀ ਨੂੰ ਤਾਂ ਠੂਠਾ ਹੀ ਦਰਿਆ ਹੈ ਕੀਟ ਨੇ ਹਾਂਜੀ ਗਾਹ ਗਕਤ ਗਿੰਦ ਜਦ ਪੈਂਦਾ ਨਾ ਦੋਹਾਂ ਦੇ ਬਾਹਰ ਚੱਲਦੇ ਨੇ ਬਸ ਸੁੱਕੜਦਾ ਹੀ ਚੱਲਿਆ ਜਾਂਦਾ ਗਕਤ ਗਿੰਦ ਗਿੰਦ ਜਿਹੜੀ ਮਰਦਾਨਗੀ ਹੈ ਨਾ ਮਰਦਾਨਗੀ ਹੈ ਉਹ ਭੁਲੇਖਾ ਐਂ ਹੈ ਨਾ ਕਹਿੰਦਾ ਮਾਰ ਮਚਿਓ ਦੋਹੂ ਹੋਰਨ ਅਤੇ ਨਾ ਰਹਿਓ ਪਰਮ ਸੂਰਨ ਕੇ ਮਨ ਜਾਂ ਦੋਹਾਂ ਪਾਸਿਆਂ ਦਾ ਮੁਕਾਬਲਾ ਹੋਇਆ ਉਹ ਜਿਹੜਾ ਸਮੁੰਦਰ ਵਾਲਾ ਪਰਮ ਸੀ ਚੱਲਿਆ ਗਿਆ ਉਹ ਦੂਰ ਹੋ ਗਿਆ ਹਾਂ ਹਰਾ ਦਿੰਦਾ ਸੀ ਪਹਿਲਾਂ ਲੋਕਾਂ ਨੂੰ ਗਿਆਨ ਸੀਗਾ ਪਰ ਉਹੋ ਜਿਹਾ ਦੇ ਬਰਾਬਰ ਗਿਆਨ ਸੀ ਜਿਹੋ ਜਿਹੇ ਉਹ ਸੀ ਉਹੋ ਜਿਹਾ ਇਹ ਸੀ ਬਰਾਬਰ ਦੀਆਂ ਮੱਤਾਂ ਸੀਗੀਆਂ ਇੱਥੇ ਬਰਾਬਰੀ ਕੋਈ ਨਹੀਂ ਹੈ ਗੁਰਮਤ ਨਾਲ ਕਾਹਦੀ ਬਰਾਬਰੀ ਹੈ ਇੱਥੇ ਬਰਾਬਰੀ ਕੋਈ ਨਹੀਂ ਉਹ ਮਨਮੁੱਖਾਂ ਦੀ ਮਨਮੱਤਾਂ ਦੀ ਬਰਾਬਰੀ ਹੈ ਆਪਸ ਵਿੱਚ ਇੱਕੋ ਜਿਹਾ ਹੀ ਨੇ ਹਾਂਜੀ ਤਾਂ ਤਖਤ ਦੇਵ ਅਕਿਤ ਭੇਵ ਦੇਵਤੇ ਦੇਖੋ ਦੇਵ ਦੇਵਤੇ ਨਹੀਂ ਚਰਚਾ ਕਰ ਰਹੇ ਦੇਵਤੇ ਤਾਂ ਦੇਖ ਰਹੇ ਨੇ ਤਖਤ ਦੇਵ ਚਰਚਾ ਉਹ ਕਰ ਰਹੇ ਨੇ ਜਿਹੜੇ ਆਪਣੇ ਆਪ ਨੂੰ ਸਿੰਧ ਸਮਝਦੇ ਨੇ ਦੇਵ ਤਾਂ ਬੈਠੇ ਨੇ ਦੋਵਾਂ ਨੂੰ ਦੇਖਦੇ ਨੇ ਤਮਾਸ਼ਾ ਦੇਖਦੇ ਨੇ ਨਾ ਦੇਵ ਤਾਂ ਤਖਤ ਦੇਵ ਉਹ ਤੱਕ ਰਹੇ ਨੇ ਜੋ ਦੇਖੋ ਨਾ ਘੋੜ ਵੀ ਹੁੰਦੇ ਨੇ ਦੇਖਣ ਵਾਲੇ ਵੀ ਹੁੰਦੇ ਨੇ ਪਹਿਲਾਂ ਵੀ ਦੇਵਤਿਆਂ ਨੇ ਘੋੜ ਦੇਖੇ ਹੋਏ ਨੇ ਉਹਨਾਂ ਦੇ ਉਹ ਕਹਿੰਦੇ ਇਹ ਪਰਮਾਨਾ ਤੇ ਦਸ ਪੈਰ ਚੱਲਦੇ ਹੀ ਨਹੀਂ ਹੁਣ ਅੱਜ ਇਹਨਾਂ ਨੂੰ ਕੀ ਹੋ ਗਿਆ ਅਕਿਤ ਭੇਵ ਤਾਂ ਤਖਤ ਦੇਵ ਤਾਂ ਤਖਤ ਦੇਵ ਅਕਿਤ ਭੇਵ ਅਕਿਤ ਭੇਵ ਉਹ ਜਿਹੜਾ ਅਸਲ 'ਚ ਭੇਦਭਾਵ ਸੀ ਜਿਹੜਾ ਨਾ ਉਹਨਾਂ ਦੇ ਦਿਮਾਗ 'ਚ ਵੀ ਆਹ ਮਤ ਚੰਗੀ ਹੈ ਆਹ ਮਾੜੀ ਹੈ ਆ ਉਹਨਾਂ ਨੂੰ ਐਂ ਸੀ ਇਹ ਗੁਣ ਨੇ ਉਹ ਉਹਨਾਂ ਨੂੰ ਦੇਵਤਿਆਂ ਨੂੰ ਪਤਾ ਲੱਗ ਗਿਆ ਅਸਲ ਦੇ ਵਿੱਚ ਜਿਹੜੇ ਗੁਣ ਸੀ ਕਹਿੰਦੇ ਇਹ ਤ੍ਰੈ ਗੁਣ ਉਹ ਗੁਣ ਨੇ ਜਿਹੜੇ ਕਹਿੰਦੇ ਸੀ ਤਿੰਨਾਂ ਗੁਣਾਂ ਵਾਲਾ ਜਿਹੜਾ ਹੈਗਾ ਉਹ ਸਰਗੁਣ ਹੈ ਉਹ ਅਸਲ 'ਚ ਨਿਰਗੁਣ ਹੈ ਉਹ ਭੇਦਭਾਵ ਦਾ ਪਤਾ ਲੱਗ ਗਿਆ ਵੀ ਗੱਲ ਤਾਂ ਜਿਹਨੂੰ ਸਰਗੁਣ ਕਹਿਣ ਤਾਂ ਉਹਨੂੰ ਨਿਰਗੁਣ ਬਣਾ ਤਾ ਜਿਹਨੂੰ ਨਿਰਗੁਣ ਸੀ ਉਹਨੂੰ ਸਰਗੁਣ ਬਣਾ ਤਾ ਇਹਨਾਂ ਨੇ ਉਹ ਦੇਵਤਿਆਂ ਨੂੰ ਸਮਝ ਆ ਗਈ ਭਾਸ਼ਾ ਦੀ ਇਹ ਗੱਲ ਦੀ ਜਦ ਦੇਖਦੇ ਰਹੇ ਦੋਹਾਂ ਦੀ ਚਰਚਾ ਸੁਣੀ ਤਾਂ ਉਹ 'ਚੋਂ ਪਤਾ ਲੱਗਿਆ ਉਹ ਨਿਰਗੁਣ ਸਰਗੁਣ ਕਿਵੇਂ ਹੈ ਕ੍ਰਿਸ਼ਨ ਬ੍ਰਹਮ ਨਿਰਗੁਣ ਕਿਵੇਂ ਹੈ ਬ੍ਰਹਮ ਲੀਨ ਹੋਣਾ ਉਹਨੇ ਜਿਹ 'ਚ ਲੀਨ ਹੋਣਾ ਸਰਗੁਣ ਨਿਰਗੁਣ 'ਚ ਲੀਨ ਹੁੰਦਾ ਹੁੰਦਾ ਕਿ ਨਿਰਗੁਣ ਸਰਗੁਣ 'ਚ ਲੀਨ ਹੁੰਦਾ ਹੁੰਦਾ ਬਈ ਜਿਹਦੇ ਕੋਲ ਜ਼ਿਆਦਾ ਗੁਣ ਨੇ ਉਹ ਵੱਡਾ ਕਿ ਜਿਹਦੇ ਕੋਲ ਕੋਈ ਗੁਣੇ ਨਹੀਂ ਉਹ ਵੱਡਾ
ਗੁਣਾਂ ਦਾ ਸਮੁੰਦਰ ਹੈ ਇੱਕ, ਤੂੰ ਛੱਪੜੀ ਵੀ ਨਹੀਂ। ਉਹ ਰਜੋ ਤਮੋ ਸਤੋ ਨੂੰ ਗੁਣ ਮੰਨ ਲਿਆ, ਔਗਣ ਨੇ ਰਜਗੁਣ ਤਮ ਗੁਣ ਸਤਗੁਣ ਕਹੀਏ ਤੇਰੀ ਸਭ ਮਾਇਆ, ਉਹ ਇਹ ਗੁਣ ਮੰਨ ਕੇ ਉਹ ਬਣਾਤੇ ਚੱਕ ਕੇ ਕ੍ਰਿਸ਼ਨ ਰਾਮ ਚੰਦਰ ਅਵਤਾਰ ਬਣਾਤੇ ਬਣਾਤੇ। ਆਹ ਤਾਂ ਗੱਲ ਸੀ, ਇਹਨਾਂ ਦੀਆਂ ਮੂਰਤੀਆਂ ਬਣਾਤੀਆਂ ਪੂਜਣ ਲੱਗੇ। ਮਾਇਆ ਤਾਰੀ ਸੀ ਇਹਨੇ ਬੋਲੇ ਸੀ ਇਹ, ਜਦ ਉਹਨੇ ਮਾਇਆ ਤਾਰੀ ਵੀ ਪੈਦਾ ਹੀ ਨਹੀਂ ਹੁੰਦਾ ਜਿਹੜਾ, ਉਹਦੀ ਮੂਰਤੀ ਕਿਵੇਂ ਬਣਜੂ, ਬਣਾ ਕੇ ਦਿਖਾਓ। ਸਭ ਗੁਣ ਤੇਰੇ ਮੈਂ ਨਾ ਹੀ ਕੋਏ, ਇਹ ਗ੍ਰੰਥਾਂ 'ਚ ਮੰਨੇ ਹੋਏ ਨੇ। ਤੇਰੇ ਨੇ ਮੇਰੇ ਤਾਂ ਹੈ ਨਹੀਂ, ਮੇਰੇ ਤਾਂ ਸਰੀਰ ਵਾਲਾ, ਤੇਰੇ ਔਰ ਮੇਰੇ ਸਰੀਰ ਵਾਲਾ ਬੋਲ ਰਿਹਾ। ਫਿਰ ਬ੍ਰਹਮਾ ਨੇ ਕਿਹਾ ਸਭ ਗੁਣ ਤੇਰੇ, ਫਿਰ ਬ੍ਰਹਮਾ ਬੜਾ ਕੁ ਜਾਸ ਉਪਾਇਆ, ਵੇਦ ਬੜਾ ਕੁ ਜਹਾਂ 'ਤੇ ਆਇਆ। ਵੇਦ ਵੀ ਬੜਾ ਨਹੀਂ ਹੈ, ਵੇਦ ਜੜ ਹੈ। ਗਿਆਨ ਵੀ ਬੜਾ ਨਹੀਂ, ਗਿਆਨ ਭੋਜਨ। ਜੋ ਮਾਇਆ ਦੀ ਪਕੜ ਜਾ ਬੜਾ ਨਹੀਂ ਹੈ, ਚੇਤਨ ਬੜਾ ਜੜ ਬੜਾ ਨਹੀਂ ਹੈ। ਜਿੱਥੇ ਤੱਕ ਗੁਰੂ, ਜਿੱਥੇ ਤੱਕ ਸਰੀਰ ਦੀ ਗੱਲ ਕਰਾਂਗੇ, ਚਾਹੇ ਗੁਰੂ ਨਾਨਕ ਦਾ ਸਰੀਰ ਹੈ, ਚਾਹੇ ਕਿਸੇ ਭਗਤ ਦਾ ਸਰੀਰ ਹੈ, ਉਹ ਤੋਂ ਜਿਹੜਾ ਹੈ ਸਰੀਰ ਤੋਂ ਜਿਹੜੀ ਪੋਥੀ ਸਾਹਿਬ ਹੈ ਸੁਪੀਰੀਅਰ ਹੈ। ਪੋਥੀ ਸਾਹਿਬ ਦੇ ਉੱਤੇ ਕੁਛ ਲਿਖਿਆ, ਸਰੀਰ 'ਤੇ ਕੁਛ ਨਹੀਂ ਲਿਖਿਆ ਹੁੰਦਾ। ਪੋਥੀ ਹੁਣ ਬੋਲਦੀ ਹੈ, ਸਰੀਰ ਬਾਅਦ 'ਚ ਬੋਲਦਾ ਨਹੀਂ, ਆਤਮਾ ਨਹੀਂ ਰਹਿੰਦੀ। ਆਤਮਾ ਸੁਪੀਰੀਅਰ ਹੈ ਉਹਦੇ ਨੂੰ, ਪੋਥੀ ਨੂੰ, ਕਿਉਂਕਿ ਉੱਥੋਂ ਵੇਦ ਆਇਆ ਹੈ। ਵੇਦ ਬੜਾ ਕਿ ਜਹਾਂ 'ਤੇ ਆਇਆ, ਆਤਮਾ ਜਾ ਕੇ ਸੱਚਖੰਡ ਸਮਾ ਗਈ, ਸੱਚਖੰਡ ਫੇਰ ਬੜਾ। ਸਰੀਰ ਤੋਂ ਇਹ ਉੱਚਾ, ਆਤਮਾ ਤੋਂ ਥੱਲੇ। ਆਤਮ ਇਹਨੂੰ ਜਰਾ ਰੋਗ ਹੈ ਕਾਗਜ਼ਾਂ ਨੂੰ, ਬਿਰਧ ਬੀੜਾਂ ਸਾੜਦੇ ਨਹੀਂ, ਸੰਸਕਾਰ ਨਹੀਂ ਕਰਦੇ। ਇਹ ਗੱਲ ਇਮਾਨਦਾਰੀ ਨਾਲ ਸਮਝਣੀ ਔਰ ਮੰਨਣੀ ਪਊਗੀ। ਜਿੰਨਾ ਚਿਰ ਇਹ ਗੱਲ ਮੰਨਦੇ ਨਹੀਂ, ਆ ਜਿਹੜੀ ਹੈ ਨਾ ਕੁਟਲ ਗਾਂਠ, ਇਹ ਨਹੀਂ ਖੁੱਲ ਸਕਦੀ। ਇਹ ਕੁਟਲ ਗਾਂਠ ਨਹੀਂ ਖੁੱਲਣੀ ਉਧਰੋਂ। ਕੁਟਲ ਗਾਂਠ ਜਬ ਖੁੱਲੇ, ਜਬ ਖੁੱਲ ਗਈ ਫਿਰ ਇਹ ਦੇਵ ਹੈ। ਕੁਟਲ ਗਾਂਠ ਜਬ ਖੁੱਲੇ ਦੇਵ, ਬਸ ਫਿਰ ਇਹ ਦੇਵ ਹੈ, ਫਿਰ ਆਪੇ ਦੇਵ ਹੈ। ਤੂੰ ਅੰਤਰ ਦੇਵ ਹੈ ਜਿਹੜਾ, ਫਿਰ ਦੇਵਤਾ ਵੀ ਦੇਵ ਹੈ, ਦੇਵ ਹੈ। ਫਿਰ ਦੇਵ ਅੰਦਰ ਹੈ, ਮਾਇਆ ਤੋਂ ਪਰੇ। ਵੇਦ ਬੜਾ ਕਿ ਜਹਾਂ 'ਤੇ, ਹੁਣ ਨਾਨਕ ਦਾ ਚਲੇ ਗਿਆ ਸੱਚਖੰਡ 'ਚ ਸਮਾ ਗਿਆ ਜਾ ਕੇ। ਸੱਚਖੰਡ ਉਹ ਬਾਣੀ ਆਈ ਸੀ, ਇਹ ਤਾਂ ਗੁਰਬਾਣੀ ਹੈ, ਅੱਖਰ ਨੇ। ਸੱਚਖੰਡ ਫਿਰ ਵੀ ਬੜਾ ਹੈ, ਹਾਂ ਉੱਥੇ ਤਾਂ ਜਾਣਾ ਹੈ ਆਪਾਂ ਨੇ। ਹਾਂ ਇਹਨੂੰ ਕਿਉਂ ਕਿਹਾ ਪੋਥੀ ਪਰਮੇਸ਼ਰ ਦਾ ਥਾਂ? ਪਹਿਲਾਂ ਪਰਮੇਸ਼ਰ ਨੇ ਬੁਲਾਇਆ ਤਾਂ, ਹੁਣ ਪੋਥੀ ਬੁਲਾਉਂਦੀ ਹੈ ਸਾਨੂੰ। ਅੱਖਰ ਬੁਲਾਉਂਦੇ ਨੇ ਐਂ ਬੋਲ, ਤਾਂ ਉਹਦੇ ਜਗ੍ਹਾ ਹੈ ਥਾਨ। ਪੋਥੀ ਪਰਮੇਸ਼ਰ ਨਹੀਂ ਹੈ, ਪਰਮੇਸ਼ਰ ਦੀ ਜਗ੍ਹਾ ਬੁਲਾਊਗੀ ਤੁਹਾਨੂੰ। ਉਹ ਕਹਿੰਦੇ ਮੈਨੂੰ ਗੁਰਬਾਣੀ ਬੁਲਾਉਂਦੀ ਸੀ ਸਿੱਧੀ, ਭਗਤ ਕਹਿੰਦੇ ਸਾਨੂੰ ਗੁਰਬਾਣੀ ਬੁਲਾਉਂਦੀ, ਤੁਹਾਨੂੰ ਅੱਖਰ ਬੁਲਾਉਣਗੇ, ਪੋਥੀ ਬੁਲਾਊਗੀ। ਜੇ ਬੁਲਾਊਗੀ, ਇਹਨੂੰ ਸੁਣੋਗੇ, ਇਹਨੂੰ ਸਮਝੋਗੇ, ਇਹਨੂੰ ਵਿਚਾਰੋਗੇ, ਅਵਸਥਾ ਬਦਲ ਜੂਗੀ, ਬਾਣੀ ਤੱਕ ਤਾਂ ਪਹੁੰਚੋਗੇ, ਸੱਚਖੰਡ ਤਾਂ ਪਹੁੰਚੋਗੇ। ਸੱਚਖੰਡ ਦੀਆਂ ਪੌੜੀਆਂ ਨੇ, ਇਹਦੇ ਵਿੱਚ ਪੌੜੀਆਂ ਲਿਖੀਆਂ ਨਹੀਂ ਹੋਈਆਂ, ਪੌੜੀਆਂ ਨੇ, ਪੌੜੀਆਂ ਸੱਚਖੰਡ ਦੀਆਂ ਹੀ ਨੇ, ਉੱਥੇ ਤੱਕ ਪੌੜੀਆਂ ਨੇ। ਲਾ ਲਖਤ ਜੋਗ ਪਾ ਭ੍ਰਮਤ ਭੋਗ, ਲਾ ਲਖਤ ਜੋਗ, ਜੋਗੀ ਲੋਕ ਜਿਹੜੇ ਨੇ ਜੋਗ ਕਰਦੇ ਨੇ, ਪਹਿਲਾਂ ਜਿਵੇਂ ਇਹਨਾਂ ਦੇ ਨਾਲ ਦੇ ਵੀ ਕਰਦੇ ਸੀ, ਹੋਰ ਬਹੁਤ ਚੇਲੇ ਜੋਗ ਕਰਨ ਲਾਤੇ ਸੀ ਸਾਰੇ ਹੀ। ਹੁਣ ਇਹਨੂੰ ਤਾਂ ਰਾਹ ਦੇ ਵਿੱਚ ਟੱਕਰਿਆ ਨਾ, ਦੱਖਣ ਜਾ ਕੇ ਟੱਕਰਿਆ ਨਾ, ਉਹ ਜੋਗੀ ਦੇਖਦੇ ਨੇ ਵੀ ਲਾਈਨ ਬਦਲੀ ਹੋਈ ਹੈ, ਪਹਿਲੀ ਤਾਂ ਲਾਈਨ ਰਹੀ ਨਹੀਂ। ਲਾ ਲਖਤ ਜੋਗ,
ਪਹਿਲਾਂ ਕੁਝ ਹੋਰ ਕਰਦੇ ਤੇ ਹੁਣ ਕੁਝ ਹੋਰ ਕਰਦੇ ਨੇ, ਇਹ ਰਾਹ ਛੱਡ ਗਏ। ਹਾਂ, ਭ੍ਰਮਤ ਭੋਗ, ਉਹਨਾਂ ਨੂੰ ਇਹ ਸ਼ੰਕਾ ਹੋ ਗਈ, ਇਹ ਭੋਗੀ ਬਣ ਗਿਆ ਜੋਗੀ ਤੋਂ। ਅੱਛਾ, ਭ੍ਰਮਤ ਭੋਗ, ਉਹਨਾਂ ਨੂੰ ਇਹ ਭਰਮ ਹੋ ਗਿਆ ਵੀ ਇਹ ਭਰਮ ਕੇ ਭੋਗੀ ਬਣ ਗਿਆ, ਹੁਣ ਜੋਗੀ ਨਹੀਂ ਰਿਹਾ। ਪਹਿਲਾਂ ਕੁਛ ਹੋਰ ਸੀ, ਹੁਣ ਕੁਛ ਹੋਰ ਬਦਲਣੀ ਨਾ, ਵਿਚਾਰਧਾਰਾ ਜੋ ਬਦਲੀ ਹੈ, ਵਿਚਾਰਧਾਰਾ ਜੋ ਬਦਲੀ ਹੈ, ਹੁਣ ਪਾਪ ਜੋ ਬਦਲਿਆ, ਜਿਹੜਾ ਗਿਆਨ ਪ੍ਰਚੰਡ ਦੀ ਅਵਸਥਾ ਜੋ ਆ ਗਈ, ਹੁਣ ਕਰੋ, ਹੁਣ ਮੁਰਦਾ ਵਕਤ ਨਹੀਂ ਨਾ ਰਿਹਾ, ਜਿੰਦਾ ਜਲਮ ਬਣ ਗਿਆ। ਉਹ ਕਿਹਾ ਵੀ ਇਹ ਵਿਚਾਰਧਾਰਾ ਛੱਡ ਕੇ ਭੋਗੀ ਵਿਚਾਰਧਾਰਾ ਵਾਲਾ ਆ ਗਿਆ ਰਾਜਾ। ਜਿਵੇਂ ਦੇਖੋ ਨਾ, ਗੁਰੂਆਂ ਨੂੰ ਦਸਮ ਪਾਤਸ਼ਾਹ ਨੂੰ ਕਹਿੰਦੇ ਵੀ ਰਾਜਾ ਹੀ ਹੈ, ਰਾਜਾ ਲੱਗਣ ਲੱਗ ਗਿਆ ਸੀ, ਇਹ ਵੀ ਕਲਗੀ ਲਾਉਂਦਾ, ਇਹ ਵੀ ਲਾਉਂਦੇ ਨੇ, ਇਹ ਵੀ ਘੋੜਿਆਂ 'ਤੇ ਚੜ੍ਹਦੇ ਨੇ, ਐਂ ਕਰਦੇ ਨੇ, ਐਂ ਭਰਮ ਹੋ ਗਿਆ ਸੀ। ਕਹਾਣੀ ਆਪਣੀਓ ਦੱਸ ਰਹੇ ਨੇ, ਕਹਾਣੀ ਆਪਣੀਓ ਦੱਸ ਰਹੇ ਨੇ, ਗੱਲ ਉਹਦੀ ਵੀ ਕਰ ਰਹੇ ਨੇ। ਭੋ ਭ੍ਰਮਤ ਭੋਗ, ਭ੍ਰਮ ਹੋ ਗਿਆ ਕਿ ਜੋਗੀ ਨਹੀਂ ਰਿਹਾ, ਭੋਗੀ ਹੋ ਗਿਆ, ਤਿੰਨ ਵਿਆਹ ਕਰਾਏ ਹੋਏ ਨੇ, ਸਮਝੇ ਭੋਗੀ ਹੋ। ਹਾਂਜੀ, ਬਹੁ ਬਖਤ ਬੈਣ ਚਾ ਚਕਤ ਨੈਣ, ਬਹੁ ਬਖਤ ਨੈਣ, ਉਹ ਉਲਟ ਪਟਾਂਗ ਗੱਲਾਂ ਬੋਲਣ ਲੱਗ ਗਏ ਭਰਮ ਚ, ਜਿਵੇਂ ਦਸਮ ਪਾਤਸ਼ਾਹ ਨੂੰ ਕਹਿਣ ਲੱਗ ਗਏ ਤਾਂ ਚੰਨੀ ਦੀ ਭਗਤੀ ਕਰਨ ਲੱਗ ਗਏ, ਫਲਾਨਾ ਅਫਵਾਹ ਉਡਾਉਣ ਲੱਗ ਗਏ ਸੀ, ਹਾਂ ਦੇਵੀ ਦੀ ਪੂਜਾ ਹੈ ਫਲਾਨਾ ਟਿਪਕਾ, ਤਾਂ ਹੀ ਲਿਖਿਆ ਤਾ ਉਹਨਾਂ ਨੇ ਗੁਰੂ ਨਾਨਕ ਲਈ ਤਾਂ ਉਲਟ ਪਟਾਂਗ ਗੱਲਾਂ ਕਰਨ ਲੱਗ ਗਏ, ਸ਼ੰਕਾ ਚ ਪੈ ਗਏ ਵੀ ਭੋਗੀ ਹੋ ਗਿਆ, ਜੋਗੀ ਨਹੀਂ ਰਿਹਾ। ਚੋ ਚਕਤ ਨੈਣ, ਪਰ ਜਿਹੜੀ ਬੁੱਧੀ ਹੈ ਉਹ ਹੈਰਾਨ ਹੈ ਵੀ ਗੱਲਾਂ ਸਾਰੀਆਂ ਠੀਕ ਨੇ, ਫਿਰ ਵੀ ਗੱਲਾਂ ਉਹ ਤੋਂ ਵਧੀਆ ਕਰਦਾ ਹੈ, ਗੱਲਾਂ ਬਾਤਾਂ ਸਾਰੀ ਗੱਲ ਹੋਰ ਹੈ, ਦਿਖਾਵੇ 'ਚ ਹੋਰ ਹੈ, ਸਮਝ ਨਹੀਂ ਆਉਂਦੀ ਉਹਨਾਂ ਦੀ, ਸਮਝ ਤੋਂ ਬਾਹਰ ਹੋਈ ਹੋਈ, ਬੁੱਧੀ ਦੀ ਸਮਝ ਤੋਂ ਬਾਹਰ ਹੈ ਗੱਲ, ਪ੍ਰੈਕਟੀਕਲੀ ਜੋਗੀ ਹੈ, ਦਿਖਣ ਨੂੰ ਭੋਗੀ ਹੈ, ਊ ਜੋਗੀ ਹੈ, ਅੰਦਰੋਂ ਜੋਗੀ ਹੈ ਬਾਹਰੋਂ ਭੋਗੀ ਹੈ, ਦੀਨਾ ਭੋਗੀ ਹੈ ਜੋਗੀ, ਅਵਸਥਾ ਜੋਗੀ ਵਾਲੀ ਹੈ, ਸਰੀਰ ਕਰਕੇ ਭੋਗੀ ਹੈ, ਜੋਗ ਔਰ ਭੋਗ ਦਾ ਮਿਕਸਚਰ ਕਰਤਾ। ਤੋ ਤਜਤ ਅਤਰ ਛੋ ਛਕਤ ਛਤਰ, ਤਜਤ ਅਤਰ, ਦੂਜਿਆਂ ਨੂੰ ਨੀਵਾਂ ਦਿਖਾਉਣ ਦੇ ਵਾਸਤੇ ਜਿਹੜੇ ਚਲਾਏ ਜਾਂਦੇ ਸੀ ਨਾ, ਤਰਕ ਤਰਕ ਅਤਰ ਤਰਕ ਅਸਤਰ ਤਰਕ, ਐਸੇ ਤਰਕ ਨਹੀਂ ਦਿੰਦਾ ਦੂਜਿਆਂ ਮਤਾਂ ਦੀ ਬੇਇੱਜ਼ਤੀ ਕਰਨ ਵਾਸਤੇ, ਨੀਚਾ ਦਿਖਾਉਣ ਵਾਸਤੇ। ਗੁਰਬਾਣੀ ਨੇ ਐਸੇ ਤਰਕ ਨਹੀਂ ਦਿੱਤੇ ਦੂਜੀਆਂ ਮਤਾਂ ਦੀ ਬੇਇੱਜ਼ਤੀ ਕਰਨ ਵਾਸਤੇ। ਕਿਤੇ ਕਿਤੇ ਪਾਂਡੇ ਨੂੰ ਜਿਹੜੇ ਉਹ ਚਤਰਾਈ ਕਰਦਾ ਸੀ, ਕਿਤੇ ਕਿਤੇ ਉਹਨੂੰ ਡਾਂਟਿਆ ਜ਼ਰੂਰ ਹੈ, ਕਿਤੇ ਕਿਤੇ ਇਹ ਕਹਿ ਕੇ ਪਾਂਡੇ ਪਾਂਡਾ ਬੜਾ ਖਰਾ ਸਿਆਣਾ, ਤੂੰ ਖਰਾ ਬੜਾ ਸਿਆਣਾ, ਸੰਸ਼ੋਧਨ ਕੀਤਾ, ਸਮਝਾਇਆ ਉਹਨਾਂ ਦਾ ਰਾਹ, ਉਹਨਾਂ ਨੂੰ ਰਾਹ ਦੱਸਿਆ, ਭੁੱਲੇ ਨੂੰ ਮਾਰਗ ਪਾਇਆ, ਨਿੰਦਿਆ ਨਹੀਂ ਕੀਤੀ ਹੈ, ਨਿੰਦਿਆ ਨਹੀਂ ਕੀਤੀ ਹੈ, ਘਟੀਆ ਸਾਬਤ ਨਹੀਂ ਕੀਤਾ ਹੈ ਉਹਨਾਂ ਨੂੰ, ਘਟੀਆ ਸਾਬਤ ਕਰਕੇ ਛੱਡ ਗਿਆ, ਜਿੱਥੋਂ ਗਲਤੀ ਹੈ ਉਹਦੀ ਸੁਧਾਰ ਕਰਨ ਦੀ ਗੱਲ ਕੀਤੀ, ਗੁਰਬਾਣੀ ਵੀ ਇਹੀ ਕਰ ਰਹੀ ਹੈ। ਤਰਕ ਜਿਹੜੇ ਅੱਗੇ ਕਰਦਾ ਸੀ, ਤਰਕ ਅੱਗੇ ਜਿਹੜੀ ਗੱਲ ਕਰਦਾ ਸੀ ਦੂਜੇ ਨੂੰ ਘਟੀਆ ਗੱਲ ਸਾਬਤ ਕਰਨ ਦੀ ਗੱਲ ਕਰਦਾ ਸੀ, ਉਹ ਛੱਡ ਦਿੱਤੀ, ਗਿਆਨ ਵਿਚਾਰ ਦੀ ਗੱਲ ਕਰਦਾ, ਸਾਰਿਆਂ ਨੂੰ ਰਾਹ ਪਾਉਣ, ਰਾਹ ਇੱਕੋ ਹੀ ਹੈ, ਰਾਹ ਇੱਕੋ ਹੀ ਹੈ, ਸਾਰੀਆਂ ਮਤਾਂ ਨੂੰ ਅੱਗੇ ਦਾ ਰਸਤਾ ਦੱਸਣਾ, ਜਿੱਥੇ ਅੜੇ ਹੋਏ ਉਦੋਂ ਅੱਗੇ ਦਾ ਰਸਤਾ ਦੱਸਣਾ, ਜਿਹੜੀ ਉਹਨਾਂ ਮਤਾਂ 'ਚ ਕਮੀ ਜਿੱਥੇ ਗਲਤੀ ਕਰਕੇ ਉਹ ਦੱਸਣੀ ਹੈ, ਇੱਥੇ ਗਲਤੀ ਹੈ, ਭੇਖ ਹੀ ਰੱਖੋ, ਭੇਖ ਦੀ ਕੋਈ ਗੱਲ ਨਹੀਂ, ਇੱਥੋਂ ਤੁਸੀਂ ਜਿਹੜੀ ਨਹੀਂ ਸਮਝ ਆਈ ਗੱਲ ਨਾ ਰਸਤਾ, ਇੱਥੋਂ ਐਂ ਮੋੜ ਕੱਟ ਕੇ ਇਹਨੂੰ ਹੋ ਜਾਓ। ਛਾ ਛਕ ਤੋਂ ਛੱਤਰ,
छतरी लोग ने जड़े छतरधारी ने गुरमुख ने ਉਹ ਪ੍ਰਸੰਨ ਹੁੰਦੇ ਨੇ ਛਕਦੇ ਨੇ ਆਨੰਦ ਹੁੰਦੇ ਨੇ ਸੁਣ ਸੁਣ ਕੇ ਉਹਨਾਂ ਦੇ ਕੰਮ ਦੀ ਗੱਲ ਹੈ ਐਂ ਨਹੀਂ ਸਾਰਿਆਂ ਦੇ ਵਿਰੋਧ ਦੀ ਗੱਲ ਹੈ ਉਹ ਤਾਂ ਛਕੀ ਜਾਂਦੇ ਨੇ ਪੂਰਾ ਰੱਜੀ ਜਾਂਦੇ ਨੇ ਉਹਨਾਂ ਜਿੰਨੀ ਕਮੀ ਸੀ ਨਾ ਗਿਆਨ ਦੀ ਉਹ ਤਾਂ ਆਪਣੀ ਪੂਰੀ ਕਰਦੇ ਨੇ ਉਹ ਤਾਂ ਦੋਈ ਹੱਥੀ ਲੱਗੇ ਨੇ ਮੂੰਹ 'ਚ ਪਾਉਣ ਉਹ ਤਾਂ ਦੋਈ ਹੱਥੀ ਮੂੰਹ 'ਚ ਪਾਉਣ ਲੱਗੇ ਨੇ ਦੋਵੇਂ ਮਨ ਚਿੱਤ ਫਟਾਫਟ ਲੱਗੇ ਨੇ ਸਮਝਣ ਖਾਣ ਪਰਤ ਪਾਣ ਉਹਦਾ ਚਰਨ ਨਹੀਂ ਲੱਗ ਗਿਆ ਜਾ ਕੇ ਉਹ ਕਹਿੰਦੇ ਵੀ ਠੀਕ ਪਰਤ ਪਾਣ ਉਹਦਾ ਚਰਨ ਨਹੀਂ ਲੱਗ ਗਿਆ ਵੀ ਮਹਾਰਾਜ ਠੀਕ ਹੈ ਵੀ ਆਹੀ ਚੀਜ਼ ਚਾਹੀਦੀ ਸੀ ਸਾਨੂੰ ਤਾਂ ਇਸੇ ਚੀਜ਼ ਦੀ ਭੁੱਖ ਸੀ ਉਹ ਜਿਹੜੀ ਭੁੱਖ ਸੀ ਛੱਕ ਤਾਂ ਹੁੰਦਾ ਛੱਕ ਜਾਣਾ ਰੱਜ ਜਾਣਾ ਭੁੱਖ ਮਿਟਾ ਲਈ ਉਹਨਾਂ ਨੇ ਤਾਂ ਆਪਣੀ ਆਨੰਦ ਹੋ ਲਏ ਉਹ ਤਾਂ ਪਰਤ ਪਾਣ ਔਰ ਚਰਨੀ ਲੱਗੇ ਪਰਤ ਪਾਣ ਔਰ ਜਿਹੜਾ ਉਹਨਾਂ ਦਾ ਚੰਦਰ ਸੀ ਚੰਦਰਮਾ ਸੀ ਉਹ ਭਾਨ ਸੂਰਜ ਹੋ ਗਿਆ ਭਰ ਗਿਆ ਰੋਸ਼ਨੀ ਜਿਵੇਂ ਸੂਰਜ ਰੋਸ਼ਨੀ ਭਰ ਦਿੰਦਾ ਅੰਦਰ ਐਂ ਭਰਤੀ ਸੂਰਜ ਚਾੜਤਾ ਅੰਦਰ ਅੰਦਰ ਸੂਰਜ ਚਾੜਤਾ ਚੰਦਰਮੇ ਨੂੰ ਸੂਰਜ 'ਚ ਬਦਲਤਾ ਸਸ਼ੀਕਰ ਸੂਰ ਬਸੇ ਸੂਰਜ ਭਰਤਾ ਅੰਦਰ ਚੰਦਰਮੇ ਅਬਰਮ ਗਿਆਨ ਭਰਤਾ ਨਾ ਪਹਿਲਾਂ ਚੰਦਰਮੇ ਜਿੰਨਾ ਗਿਆਨ ਸੀ ਨਾ ਗਿਆਨ ਉਹਨਾਂ ਨੂੰ ਵੀ ਸੀ ਉਨਾ ਹੀ ਗਿਆਨ ਸਿਮਰਤ ਸ਼ਾਸਤਰਾਂ ਦਾ ਗੁਰੂ ਅਮਰਦਾਸ ਨੂੰ ਵੀ ਸੀ ਤਾਂ ਹੀ ਕਿਸੇ ਨੂੰ ਗੁਰੂ ਨਹੀਂ ਸੀ ਬਣਾਉਂਦੇ ਪਰ ਇੱਥੇ ਸੂਰਜ ਚੜ੍ਹ ਗਿਆ ਕਿ ਗੁਰਮੁਖ ਸੀਗੇ ਉਹ ਦੂਜਿਆਂ ਦੇ ਨਹੀਂ ਚੜ੍ਹਿਆ ਉਹ ਮਨਮੁਖ ਸੀ ਉਹ ਟਕਰਾਉਂਦੇ ਸੀ ਉਹਨਾਂ ਦੇ ਕੁੱਜੇ ਬਣ ਗਏ ਫਿਰ ਸਮੁੰਦਰਾਂ ਦੇ ਇਹਨਾਂ ਦੇ ਸਮੁੰਦਰ ਦਾ ਸਾਗਰ ਬਣ ਗਿਆ ਦੇਖੋ ਇੱਕ ਸਮੁੰਦਰ ਹੈ ਇੱਕ ਸਾਗਰ ਹੈ ਸਾਗਰ ਬੜਾ ਸਮੁੰਦਰ ਛੋਟਾ ਹੈ ਸਮੁੰਦਰ ਬਾਉਂਡਰੀ ਹੁੰਦੀ ਹੈ ਬੁੰਦਿਆ ਹੋਇਆ ਨਾ ਬਾਉਂਡਰੀ ਹੈ ਸਾਗਰ ਦੀ ਬਾਉਂਡਰੀ ਨਹੀਂ ਹੁੰਦੀ ਬਾਉਂਡਰੀਲੈਸ ਹੈ ਸਮੁੰਦਰ ਦਾ ਤਾਂ ਗਿਆਨ ਤਿੰਨ ਲੋਕ ਦਾ ਹੀ ਗਿਆਨ ਹੈ ਪਾਪ ਸਾਗਰ ਦਾ ਹੀ ਗਿਆਨ ਹੈ ਨਾ ਪਾਪ ਸਾਗਰ ਸੁੱਖ ਸਾਗਰ ਮਾਹੀ ਹੈ ਜਾਂ ਸੁੱਖ ਸਾਗਰ ਦਾ ਗਿਆਨ ਹੋਇਆ ਫਿਰ ਸਾਗਰ ਜਿੱਤਾ ਸਮੁੰਦਰ ਸਾਗਰ ਨੀਰ ਭਰਿਆ ਤੇਤੇ ਉਗਣ ਨੇ ਇਹਨੇ ਤਾਂ ਔਗਣ ਥੋੜ੍ਹੇ ਜਿਹੇ ਨੇ ਜ਼ਿਆਦਾ ਨਹੀਂ ਹਨ ਔਗਣਾਂ ਜੋਗੇ ਗੁਣ ਆ ਗਏ ਕੜੇ 'ਚ ਪਾਣੀ ਥੋੜ੍ਹਾ ਜਿਹਾ ਸੀ ਉੱਟਾਂ ਬੱਟੇ ਪਾਈ ਗਿਆ ਛੋਟੇ ਛੋਟੇ ਲਿਆ ਕੇ ਪਾਣੀ ਉੱਤੇ ਆ ਗਿਆ ਔਗਣ ਪਾਈ ਗਏ ਗੁਣ ਪਾਈ ਗਏ ਔਗਣ ਬਾਹਰ ਨਿਕਲ ਗਏ ਹਾਂਜੀ